हरि राय हर कृष्ण गुरु तेग बहादुर चंद दसवें गोविंद सिंह गुरु नमो जोर कर बंद जिसमें अमृत ज्ञान है मानक भगत वैराग गुरु ग्रंथ साहिब उदद बंदों कर अनुराग जजन भजन मम खालसा खालसा पूज बिजोग दास गोबिंद फतेह खालसा दर्श परस मिटे सो आत्म रस जो जानही सो है खालस देव प्रभ मह मोह मह दास में चक नाहिन देव भूख उचरै शास्त्र खट पिंग गिरन चढ़ जाए अंध लखै बदरो सुने जो काल कृपा कराए कहां बुद्ध प्रभ तुच्छ हमारी वर्ण सकै महिमा जो तिहारी हम ना सकत कर सिफत तुम्हारी आप ले हो तुम कथा सुधारी हम ना सकत कर सिफत तुम्हारी आप ले हो तुम कथा सुधारी दोहरा सुबेग सिंह चुप हो रहे हो पुरै ना काई बात नवाब तबे लावन लगो सुबेग सिंह पग हात वाहिगुरु जी का खालसा वाहिगुरु जी की फतेह सतगुरां दी साजी नवाजी होई गुरु खालसा साध संगत जी सतगुरु गुरु ग्रंथ साहिब जी महाराज दी पावन पवित्र हजूरी दा आनंद माण रहे हो गुरु की अमृतमई बाणी दा कीर्तन सत्कारयोग ज्ञानी राम सिंह जी तख्त श्री केसगढ़ साहिब जी दे हजूरी रागी सिंह पासों सरवण कीता है कलयुग में कीर्तन प्रधाना गुरमुख जपिया लाए ध्याना जिथे सतगुरां ने कीर्तन नूं प्रधान कहा है उथे सब ते उत्तम हर की कथा नाम सुनत दर्द दुख लथा वाहिगुरु परमेश्वर दे गुणानुवाद रूपी कथा दा भी बड़ा भारी महात्म दसना कीता है आप जी सतगुरां दे निर्गुण स्वरूप सरगुण स्वरूप की कथा सरवण करते हो निर्गुण स्वरूप की कथा है श्री गुरु ग्रंथ साहिब जी महाराज की बाणी जो अमृत वेले लड़ी वार कथा चलती है निर्गुण स्वरूप की व्याख्या है जिहड़ी शाम नूं दसां गुरुआं दी और खालसे की कथा चलती है सरगुण स्वरूप की व्याख्या है भाई आनंद लाल साहब जी ने पूछा सी महाराज आप जी का स्वरूप की है तो श्री कलगीधर जी ने कहा सी सरगुण रूप सिख है मेरे सरगुण स्वरूप मेरा खालसा है तीन रूप है मोहे के सुनो नंद चित लाए हे भाई आनंद लाल जी मेरे तीन स्वरूप हैं निर्गुण सरगुण गुर शब्द कहो तो हे समझाए निर्गुण स्वरूप वो है जिहड़ा मेरा स्वरूप कथन कहण तो बारा है भाव किसी भी व्याख्या का मुथाज नहीं है किसी भी रूप रंग चक्र चिन्ह जात पात का बयान कोई कर नहीं सकता मन बुद्धि इंद्रिया की पहुँच तो परे जो है उसनू पार ब्रह्म स्वरूप करके निर्गुण स्वरूप करके जाणिया जाता है सरगुण स्वरूप मेरा खालसा है सरगुण रूप सिख है मेरे सारा संसार मेरा ही रूप है और तीसरा रूप ग्रंथ जी जान तीसरा शब्द श्री गुरु ग्रंथ साहिब भी मेरा रूप है सो खालसे की जो कथा है सतगुरां की कथा है भावना दे नाल जो सरवण करिए जिन्ने गुरसिख हन भाई मनी सिंह जी भाई तारू सिंह जैसे ये सतगुरां दे नाल अभेद ही सन खालसा मेरो रूप है खास खालसे मैं हो करो निवास शहीद भाई तारू सिंह जी की साखी आप बहुत दिनों तो सरवण कर रहे हाँ भाई साहब जी की खोपरी उतार दिती और लाहौर की खाई च सिट दिता जिथों लाहौर के सिख धर्मशाला गुरद्वारे लै गए जिथे भाई साहब भाई तारू सिंह जी 22 दिन जिउंदे रहे हैं जिस दिन भाई साहब की खोपरी लाई उस दिन तो ही जकरीए खां नूं शहीदी पहरा लग गया पेशाब आना बंद हो गया मल मूत्र की किरिया बंद हो गई बहुत दुखी होया बहुत सारे इलाज हकीमां तों वैदां तों करवाए
ਜਦੋਂ ਆਰਾਮ ਨਹੀਂ ਆਇਆ ਤਾਂ ਫਿਰ ਕਲਾਮਾਂ ਪੜ੍ਹਨ ਵਾਲੇ ਮੌਲਵੀਆਂ ਕੋਲੋਂ ਸੈਫੀਆਂ ਪੜ੍ਹਾਈਆਂ, ਝਾੜੇ ਕਰਾਏ, ਧਾਗੇ ਤਵੀਤ, ਬਹੁਤ ਪੀਰਾਂ ਫਕੀਰਾਂ ਦੀਆਂ ਮੰਨਤਾਂ ਮੰਨੀਆਂ, ਚੀਰੜੀਆਂ ਵੰਡੀਆਂ, ਚਾਦਰਾਂ ਚੜ੍ਹਾਈਆਂ, ਪਰੰਤੂ ਫਿਰ ਵੀ ਆਰਾਮ ਨਹੀਂ ਆਇਆ। ਪੰਡਤਾਂ ਕੋਲੋਂ ਵੀ ਪ੍ਰਾਰਥਨਾ ਕਰਵਾਈ, ਸਾਰੇ ਧਰਮਾਂ ਕੋਲੋਂ, ਪਰ ਕੁਛ ਨਹੀਂ ਬਣਿਆ। ਫਿਰ ਸਮਝ ਆਈ, ਸ਼ਹੀਦੀ ਫੌਜ ਦੇ ਦਰਸ਼ਨ ਹੋਣ ਲੱਗ ਪਏ। ਸਿੰਘਾਂ ਦੀ ਫੌਜ ਆ ਕੇ ਸਲੋਤਰ ਮਾਰਦੀ ਹੈ, ਡੰਡੇ ਮਾਰਦੀ ਹੈ, ਉੱਠ ਉੱਠ ਕੇ ਬਹਿੰਦਾ ਹੈ, ਨਾ ਕਦੀ ਮੰਜੇ 'ਤੇ ਸੌਣ ਦਿੰਦੇ ਹੈ ਸਿੰਘ, ਨਾ ਜ਼ਮੀਨ 'ਤੇ ਬਹਿਣ ਦਿੰਦੇ ਹੈ, ਨਾ ਤੁਰਨ ਜੋਗਾ ਹੈ, ਨਾ ਬਹਿਣ ਜੋਗਾ ਹੈ, ਨਾ ਲੰਮਾ ਪੈਣ ਜੋਗਾ ਹੈ। ਹਾਏ ਹਾਏ ਕਰ ਰਿਹਾ, ਜਿਵੇਂ ਬਾਣੀ 'ਚ ਮਹਾਰਾਜ ਕਹਿੰਦੇ, ਪਾਪੀ ਕਰਮ ਕਮਾਉਂਦੇ ਕਰਦੇ ਹਾਏ ਹਾਏ, ਨਾਨਕ ਜਿਉਂ ਮਥਨ ਮਧਾਣੀਆਂ ਤਿਉਂ ਮਥੇ ਧਰਮ ਰਾਏ। ਜਿਵੇਂ ਮਧਾਣੀ ਦੁੱਧ ਨੂੰ ਰਿੜਕ ਦਿੰਦੀ ਹੈ, ਧਰਮ ਰਾਏ ਪਾਪੀਆਂ ਨੂੰ ਰਿੜਕ ਦਿੰਦਾ ਹੈ। ਇਸ ਤਰ੍ਹਾਂ ਇਹ ਹਾਲਤ ਬਣ ਗਈ ਇਸ ਪਾਪੀ ਦੀ। ਜ਼ਕਰੀਆ ਖਾਨ ਦੀ ਦੁਰਦਸ਼ਾ ਭਾਈ ਸਾਹਿਬ ਨੇ ਬਿਆਨ ਕੀਤੀ, ਆਪਾਂ ਪਿਛਲੇ ਪ੍ਰਕਰਨ ਵਿੱਚ ਸਰਵਣ ਕਰ ਚੁੱਕੇ ਹਾਂ। ਹੁਣ ਭਾਈ ਰਤਨ ਸਿੰਘ ਜੀ ਸ਼ਹੀਦ ਲਿਖਦੇ ਆ ਵੀ ਜ਼ਕਰੀਏ ਨੇ ਭਾਈ ਸੁਬੇਗ ਸਿੰਘ ਜੀ ਨੂੰ ਜੋ ਕੈਦ ਕੀਤਾ ਹੋਇਆ ਸੀ ਜੇਲ੍ਹ ਵਿੱਚ, ਉੱਥੋਂ ਕਢਾ ਕੇ ਬਾਹਰ ਸੱਦਿਆ। ਕਹਿਣ ਲੱਗਾ, ਸੁਬੇਗ ਸਿੰਘ, ਮੈਂ ਬਹੁਤ ਗਲਤੀਆਂ ਕੀਤੀਆਂ, ਬੜੇ ਗੁਨਾਹ ਕੀਤੇ ਆ, ਤੁਹਾਨੂੰ ਸਾਰਿਆਂ ਨੂੰ ਮੈਂ ਦੁੱਖ ਦਿੱਤੇ ਸਿੱਖਾਂ ਨੂੰ, ਹੁਣ ਮੈਨੂੰ ਬਖਸ਼ੋ। ਖਾਲਸੇ ਕੋਲ ਜਾਓ, ਭਾਈ ਤਾਰੂ ਸਿੰਘ ਦੀ ਮਿਹਨਤ ਕਰੋ, ਉਹਨਾਂ ਨੂੰ ਕਹੋ ਕਿ ਮੈਨੂੰ ਬਖਸ਼ ਦੇਣ, ਮੇਰੇ ਵੱਲੋਂ ਹੱਥ ਲਾਓ ਤਾਰੂ ਸਿੰਘ ਦੇ ਪੈਰਾਂ ਨੂੰ, ਮਿਹਨਤਾਂ ਕਰੋ, ਮੇਰੀ ਜਾਨ ਬਖਸ਼ੋ, ਮੇਰਾ ਗੁਨਾਹ ਬਖਸ਼ੋ, ਮੇਰੀ ਗਲਤੀ ਬਖਸ਼ੋ। ਜਿੱਦਾਂ ਤਰਲੇ ਕਰ ਰਿਹਾ ਜ਼ਕਰੀਆ ਖਾਨ ਹਾਏ ਹਾਏ ਕਰਕੇ, ਉਹ ਕਥਾ ਰਤਨ ਸਿੰਘ ਜੀ ਭੰਗੂ ਸ੍ਰੀ ਗੁਰੂ ਪੰਥ ਪ੍ਰਕਾਸ਼ ਗ੍ਰੰਥ ਵਿੱਚ ਲਿਖਦੇ ਆ, ਸਾਰੀ ਸੰਗਤ ਸਰਵਣ ਕਰੀਏ। ਇਹ ਕਥਾ ਸਾਧ ਸੰਗਤ ਜੀ ਸ਼ਹੀਦਾਂ ਦੇ ਪਰਿਵਾਰਾਂ ਵਿੱਚ ਵਾਪਰੀ ਹੈ ਅਤੇ ਸ਼ਹੀਦਾਂ ਨੇ ਆਪ ਹੀ ਲਿਖੀ ਹੈ। ਭਾਈ ਰਤਨ ਸਿੰਘ ਜੀ ਭਾਈ ਮਹਿਤਾਬ ਸਿੰਘ ਦੇ ਪੋਤਰੇ ਹਨ ਅਤੇ ਭਾਈ ਮਹਿਤਾਬ ਸਿੰਘ ਜੀ ਭਾਈ ਤਾਰੂ ਸਿੰਘ ਜੀ ਦੇ ਸਾਥੀ ਸੰਗੀ ਰਹੇ ਹਨ, ਜਿਨ੍ਹਾਂ ਨੇ ਉਹਨਾਂ ਦੇ ਨਾਲ ਰਹਿ ਕੇ ਸ਼ਹੀਦੀ ਪ੍ਰਾਪਤ ਕੀਤੀ ਹੈ। ਸੋ ਇਹ ਆਪਣੇ ਪਰਿਵਾਰ ਦੀ, ਇਹ ਸਾਡੇ ਸਾਰੇ ਖਾਲਸੇ ਪੰਥ ਦੇ ਪਰਿਵਾਰ ਦੀ ਕਥਾ ਹੈ, ਸਾਨੂੰ ਸਾਰਿਆਂ ਨੂੰ ਜ਼ਰੂਰ ਸੁਣਨੀ ਚਾਹੀਦੀ ਹੈ। ਜਿੰਨਾ ਚਿਰ ਸਾਰੇ ਪੰਥ ਪ੍ਰਕਾਸ਼ ਔਰ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਨਹੀਂ ਆਪਾਂ ਸੁਣਦੇ, ਉਹਨਾਂ ਚਿਰ ਸਾਨੂੰ ਗੁਰਬਾਣੀ ਦਾ ਆਸ਼ਾ ਵੀ ਸਮਝ ਨਹੀਂ ਆਉਂਦਾ। ਸਾਧ ਸੰਗਤ ਜੀ, ਸਿੱਧਾ ਜਿਹਾ ਸਿਧਾਂਤ ਹੈ, ਅਸੀਂ ਗੱਲ ਕਿਹਦੀ ਸੁਣਾਂਗੇ ਜਿਹਦੇ ਪ੍ਰਤੀ ਸਾਨੂੰ ਗਿਆਨ ਹੋਵੇਗਾ ਵੀ ਇਹ ਬੰਦਾ ਕੌਣ ਹੈ। ਜਿਹੜੇ ਵਿਦਵਾਨ ਦੀ, ਮਹਾਂਪੁਰਸ਼ ਦੀ ਸ਼ਖਸੀਅਤ ਬਾਰੇ ਪਤਾ ਨਹੀਂ, ਉਹਦੇ ਗਿਆਨ ਦੀ ਗੱਲ ਵੀ ਸਾਨੂੰ ਸਮਝ ਨਹੀਂ ਆਉਂਦੀ। ਇਸ ਲਈ ਦਸਾਂ ਗੁਰੂਆਂ ਦਾ ਅਤੇ ਸ਼ਹੀਦਾਂ ਸਿੰਘਾਂ ਦਾ ਇਤਿਹਾਸ ਸਭ ਨੂੰ ਸੁਣਨਾ ਚਾਹੀਏ। ਆਓ ਹਾਂ, ਮਨ ਬਿਰਤੀਆਂ ਜੋੜ ਕੇ ਆਨੰਦ ਮਾਣੀਏ, ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਸੁਬੇਗ ਸਿੰਘ ਚੁੱਪ ਹੋ ਰਹਿਓ, ਪੁਰਾ ਨਾ ਕਾਈ ਬਾਤ। ਭਾਈ ਸੁਬੇਗ ਸਿੰਘ ਜੀ ਜਦੋਂ ਜ਼ਕਰੀਆ ਨੇ ਮਿੰਨਤਾਂ ਕੀਤੀਆਂ, ਉਹਦੀ ਗੱਲ ਸੁਣ ਕੇ ਚੁੱਪ ਜੇ ਕਰ ਗਏ। ਕੀ ਜਵਾਬ ਦਈਏ ਹੁਣ ਜ਼ਕਰੀਆ ਖਾਨ ਨੂੰ? ਇੱਕ ਤਾਂ ਇਹ ਪਾਪੀ ਬੜਾ ਵੱਡਾ ਹੈ, ਇਹਨੇ ਪਾਪ ਬਹੁਤ ਕੀਤੇ ਹਨ, ਜਦੋਂ ਪਾਪ ਕੀਤੇ ਉਦੋਂ ਤੇ ਅੱਖਾਂ 'ਤੇ ਪੱਟੀ ਵੱਜੀ ਹੋਈ ਸੀ, ਸੁਝਦਾ ਹੀ ਕੁਛ ਨਹੀਂ ਸੀ, ਕਰੀ ਜਾਂਦਾ ਸੀ ਅੰਨੇਵਾਹ। ਹੁਣ ਜੇ ਲੇਖਾ ਦੇਣਾ ਪਿਆ ਹੈ ਅਤੇ ਹੁਣ ਚੀਕਾਂ ਮਾਰਦਾ ਹੈ, ਹੁਣ ਤਰਲੇ ਕਰਦਾ, ਮੈਨੂੰ ਬਖਸ਼ੋ, ਮੇਰੀ ਜਾਨ ਬਖਸ਼ੋ। ਭਾਈ ਮਨੀ ਸਿੰਘ ਜੈਸੇ ਮਹਾਂਪੁਰਸ਼ਾਂ ਦੇ ਬੰਦ ਬੰਦ ਇਹਨੇ ਕੱਟ ਦਿੱਤੇ, ਭਾਈ ਹਕੀਕਤ ਰਾਏ ਵਰਗੇ ਨੌਜਵਾਨ ਧਰਮੀ ਮਾਰ ਦਿੱਤੇ, ਹਜ਼ਾਰਾਂ ਸਿੰਘ ਫੜ ਫੜ ਕੇ ਗ੍ਰਿਫਤਾਰ ਕੀਤੇ, ਸ਼ਹੀਦ ਕੀਤੇ, ਸਿੰਘਾਂ ਦੇ ਸਿਰਾਂ ਦੇ ਮੁਨਾਰੇ ਚਿਣ ਦਿੱਤੇ ਲਾਹੌਰ ਦੇ ਵਿੱਚ ਬਣਾ ਬਣਾ ਕੇ, ਐਡਾ ਪਾਪੀ। ਅਤੇ ਹੁਣ ਜਦੋਂ ਆਪ ਦੁਖੀ ਹੋਇਆ, ਆਪਣੀ ਜਾਨ ਨੂੰ ਖਤਰਾ ਹੋਇਆ, ਅਤੇ ਹੁਣ ਤਰਲੇ ਲੈਂਦਾ ਹੈ, ਭਾਈ ਸੁਬੇਗ ਸਿੰਘ ਜੀ ਉਹਦੀ ਗੱਲ ਸੁਣ ਕੇ ਚੁੱਪ ਕਰ ਗਏ ਹਨ। ਨਵਾਬ ਤਬੈ ਲਾਵਣ ਲੱਗੋ, ਸੁਬੇਗ ਸਿੰਘ ਪੱਗ ਹਾਥ। ਨਵਾਬ ਜ਼ਕਰੀਆ ਖਾਨ ਨੇ ਵੇਖਿਆ ਸੁਬੇਗ ਸਿੰਘ ਮੇਰੀ ਗੱਲ ਸੁਣ ਕੇ ਚੁੱਪ ਕਰ ਗਿਆ, ਬੋਲਦਾ ਨਹੀਂ, ਕਿਤੇ ਜਵਾਬ ਹੀ ਨਾ ਦੇ ਦੇਵੇ। ਅੱਗੇ ਹੋ ਕੇ ਰਿੜਦੇ ਰਿੜਦੇ ਨੇ, ਕਿਉਂਕਿ ਤੁਰ ਤਾਂ ਸਕਦਾ ਹੀ ਨਹੀਂ ਸੀ, ਮੰਜੇ 'ਤੇ ਪੈਂਦਾ ਸੀ ਅਤੇ ਉੱਛਲ ਕੇ ਥੱਲੇ ਆ ਜਾਂਦਾ ਸੀ, ਮੰਜੇ 'ਤੇ ਵੀ ਸ਼ਹੀਦ ਸਿੰਘ ਪੈਣ ਨਹੀਂ ਸੀ ਦਿੰਦੇ, ਅਤੇ ਰਿੜਦਾ ਰਿੜਦਾ ਅੱਗੇ ਵਧਿਆ ਅਤੇ ਸੁਬੇਗ ਸਿੰਘ ਦੇ ਪੈਰੀਂ ਹੱਥ ਲਾਉਣ ਲੱਗਾ ਹੈ, ਕਹਿੰਦਾ ਤਰਲਾ ਸੁਬੇਗ ਸਿੰਘ,
मेरी जान बख्शा दे। जाओ भाई सुबेग सिंह जी जह आई। भाई सुबेग सिंह दे मन विच इउं आई, नवाब कहे ओ ते मैं कह हौ जाई, भी जे ए तरले करदा है मैं इहदी सिफारिश किवें करां जा के भाई तारू सिंह कोल, किते ओह कोई मैनू ही ना शराप दे देण। जदों किसे पापी दी हामी भरनी होवे ओह भी बड़ा सोचना पैंदा, चोर की हामा भरे ना कोई, चोर किया चंगा क्यों होवे। फिर सोचा भी चलो जो जिनी गल इन्हें कही है मैं उन्नी कहांगा, अपने वालों नहीं कुछ कहांगा, ये वालों जिनी इन्हें गल कही है भाई साहब नूं कह देंगा, पर अपने वालों मैं सिफारिश नहीं करांगा। नवाब कहे ओ मुझ करियो सलाम। नवाब जकरिया खान कहन लगा सुबेग सिंह मेरे वालों जाके तारू सिंह नूं सलाम आखी। मुसलमाना विच सलाम बोलते है, हिंदू नमस्ते बोलते हैं, खालसे च फतेह बुलाते हैं, ये भाईचारे की सांझ का एक तरीका है समाज का। मेरे वालों सलाम बोगी भाई साहब तारू सिंह नूं, बख्शो मोह आप देहो आराम। हाँ उन्हूं कहीं बख्श दो मैनू तारू सिंह जी, मैनू आराम दे दे, हुण मैं बहुत दुखी हाँ, मेरे तो दुख नहीं झल्लिया जा रहा। कुछ खातर हाथ कदमी लायो। हे सुबेग सिंह मेरे खातर तारू सिंह दे पैरी हाथ लाई, तू तो भावें उन्हूं लावे ना लावे पर मेरे वालों जरूर लावी। जय चाहो सो करार बंधायो। ये मेरे वालों तारू सिंह नूं मत्था टेकी, उन्हूं आखी जिहड़ा इकरार करना कर लवे, जिहड़ी मैनू जिस तरह की भी मेरे तो शर्त मनानी है मना लवे, पर मेरी जान सौखी कर दवे। फेर सिंगन को मैं नह मारूं। और मैं तौबा करदा हाँ, अज तो बाद मैं किसी सिख नूं दुख नहीं देंगा, किसी सिंह नूं नहीं मारांगा, मेरे राज विच सिंघां दा कोई नुकसान नहीं होवेगा। जे राखो तुम सास हमारो। जे तारू सिंह जी मेरी जान बचा लैण ते मैं किसे सिख दा बुरा नहीं सोचांगा मुड़ के। जाओ तुम हमको बख्शो नाही। जे भाई तारू सिंह जी तू सानू बख्शेगा नहीं, मैनू माफ नहीं करेगा, तो सास हमारे दुख सो जाही, ता मैं तड़प तड़प के मर जावांगा। मरो सही पर छुटे पेशाब। ठीक है जे तुसी मेरी जान नहीं बख्शनी चाहुंदे, मारना ही चाहुंदे हो मार दियो, पर मेनू पेशाब तो आ जावे, थोड़ा जा तां मैनूं आराम आ जावे। जावे जिंद पर बिना अजाब। जान ते जानी है मरना तो है, पर कम से कम मरन तो पहला थोड़ा सौखा तो हो जावा, सौखी जान निकल जावे। दोहरा नवाब कही सो सब कही, सुबेग सिंह ने जाई। भाई सुबेग सिंह जी नवाब जकरिए दी गल सुन के ओहदे घरों तुरे, नेड़े ही धर्मशाला विच गुरु घर विच गुरसिखां ने भाई साहब तारू सिंह जी नूं बिठाया होया सी। भाई साहब उत्थे भजन कर रहे सन, बाणी जपजी साहब दे पाठ वाहिगुरु दा सिमरन करी जांदे सन। उन्हां कोल जा के सुबेग सिंह जी ने फतेह गजाई, नमस्कार कीती चरणां विच, हाथ जोड़ के बेनती कीती। अग्यों तारू सिंह कही फुरमाइश दुष्टन ल्याई। अगों तारू सिंह कहन लगा सुबेग सिंह जी केड़े बंदे दी सिफारिश कर रहे हो, दुष्टा दी, वो पापी दी जिसने हजारा सिंह तसीये दे दे के मारे हन, जिन्हें भाई साहब भाई मनी सिंह जैसे ब्रह्म ज्ञानी नहीं छड़े, जिन्हें हकीकत राय वर्गे बेकसूर नौजवान चढ़ती जवानी जिन्हां दे अजे हत्थां नाल मेहंदी नहीं सी उतरी, उन्हां दी घरवाली 17 साल की उम्र सी अजे विआह होया सी ते नाल दी नाल ही मार दिता सी, इहो जे नौजवानां नूं कतल करन वाला सिखां नूं मारन वाला पापी, ओहदी सिफारिश करदे हो। जाओ भाई जो सिख हम पै सिख कम आवै। जे कोई सिख सिख दे वास्ते मेरे कोल आवे, किसे सिख दा काम सिख दी सिफारिश लै के आओ तां मैं मनदा हां। अमरे जाम की पनही बनावै। जे कोई खालसे दा काम होवे तां दसो, असीं करांगे, जकरिए दा नहीं करांगे। किसे गरीब दा कोई काम होवे करांगे, किसे गरीब मुसलमान दा भी काम होवे ओह भी करांगे, पर जकरिए दा थोड़ा करांगे। जे कोई गुरसिखां दा जां किसी गरीबां दे वास्ते कोई काम कराउण लई आवे, समरे चाम की पन ही पावै, मैं अपने चमड़े दीआं जुत्तियां सवा के सिखां दे पैरां च पवा दियां। भाई गुरदास जी दे बचन ने ना, मेरी खलों मौजड़े गुरसिख हंडांदे,
मौजड़े कहते जुत्या नू जोड़िया नू मेरी खाल दे जोड़े बन गुरु के सिखां दे पैरां च पै जाण भाई तारू सिंह जी कहिंदे आ सिख कारण पग धरै जो धरन जिहड़ा किसे सिख दे वास्ते किसे गरीब दे वास्ते किसे दे भले दे वास्ते कदम पुटदा धरती ते हम धारै सिर उसको चरण असी उस दे चरणां नू अपने सिर ते रखदे हां निबाब जोग वगनी वग गई देखो भाई सवेक सिंह जी जिहड़ा तीर निकल गया वापस नहीं आ सकता नवाब जोग नवाब दे वास्ते जिहड़ी वगनी सी हवा वग गई जिहड़ी साडी जबान तो वचन निकल गया वह हुण वापस नहीं आ सकता भाई सवेक सिंह जी भाणा वरत चुका है बीत चुकी नूं मुड़ के नहीं लियांदा जांदा सिफारिश दुष्ट की ना चाहियत कही आप जी नूं भी उस दुष्ट की सिफारिश करन दी नहीं लोड़ ओदी सिफारिश असी मननी नहीं है हुण सिख पर हमरो नाहे बसाई तुसी गुरु के सिख हो भाई सवेक सिंह जी असी तुहानू जवाब भी नहीं दे सकते भाई तारू सिंह जी कह रहे हैं असी तुहानू नहीं जवाब दे सकते तुहाडे गुरसिखां ते साडा बस भी नहीं है पर जकरीए वास्ते असी लिहाज नहीं कर सकते और करे संग उसके जाई हाँ जे कोई ओदा संग करे ओदा साथ दवे तां ठीक नहीं है सुबेग सिंह आदियो जवाब भाई सुबेग सिंह जी वापस आ उन्होंने आके जकरीए नूं जवाब दिता कहण लगे देखो खान साहब मैं गया सी पर भाई तारू सिंह जी नहीं मने वो कहिंदे जिहड़ा तीर जबान चो निकल चुका वाक वो पूरा होना वो टलना नहीं बहुत दुखी अब भयो नवाब ये सुन के नवाब दियां चीकां निकल गईयां दुखी होया कहण लगा हाए मैं इदां ही मरांगा ਏਦਾਂ ਹੀ ਤੜਫ ਤੜਫ ਕੇ ਮੇਰੀ ਜਾਨ ਨਿਕਲੇਗੀ ਜਿਉਂ ਜਿਉਂ ਕਰੇ ਹਕੀਮੀ ਲੋਕ ਜਿੰਨਾ ਉਹਦਾ ਇਲਾਜ ਕਰਦੇ ਨੇ ਲੋਕ ਤਿਉਂ ਤਿਉਂ ਰੋਗ ਵਧੀ ਜਾਂਦਾ ਹੈ ਨਿਬਾਬ ਵਿਆਪੇ ਬਹੁਤ ਰੋਗ ਉਹਨਾਂ ਹੀ ਨਵਾਬ ਨੂੰ ਰੋਗ ਜ਼ਿਆਦਾ ਵੱਧਦਾ ਜਿੰਨਾ ਇਲਾਜ ਕਰਦੇ ਨੇ ਜਿੰਨੀਆਂ ਦਵਾਈਆਂ ਦਿੰਦੇ ਨੇ ਜਿੰਨੀਆਂ ਉਹਦੇ ਕਲਾਮਾਂ ਪੜ੍ਹਦੇ ਨੇ ਸ਼ਹੀਦ ਸਿੰਘ ਉਹਨਾਂ ਹੀ ਉਹਨੂੰ ਅਟੈਕ ਕਰ ਦਿੰਦੇ ਨੇ ਕਾਰਨ ਹੈ ਸਕੈ ਨਵਾਬ ਸੋ ਚੂਪ ਉਹ ਨਵਾਬ ਚੁੱਪ ਨਹੀਂ ਕਰ ਸਕਦਾ ਹਾਏ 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 ਕਰਦਾ ਰਹਿੰਦਾ ਜ਼ਕਰੀਆ ਖਾਨ ਦੁੱਖ ਕਰ ਮਾਰੇ ਵੱਡੀ ਸੋ ਕੂਕ ਕੂਕਾਂ ਮਾਰਦਾ ਚੀਕਾਂ ਮਾਰਦਾ ਰਾਤ ਨੂੰ ਵੀ ਹਾਏ ਹਾਏ ਕਰਦਾ ਦਿਨੇ ਵੀ ਸਾਰੇ ਮਹਿਲਾਂ ਚ ਉਹਦੀਆਂ ਕੂਕਾਂ ਸੁਣਾਈ ਦਿੰਦੀਆਂ ਨੇ ਸੁਬੇਗ ਸਿੰਘ ਸੋ ਆਓ ਫਿਰ ਕਹਿਓ ਔਰ ਭਾਈ ਸੁਬੇਗ ਸਿੰਘ ਜੀ ਨੂੰ ਬੁਲਾ ਕੇ ਦੁਬਾਰਾ ਫਿਰ ਕਹਿਣ ਲੱਗਾ ਮੈਂ ਆਪ ਖਾਲਸੇ ਸ਼ਰਣੀ ਆਇਓ ਦੇਖ ਭਾਈ ਸੁਬੇਗ ਸਿੰਘ ਮੈਂ ਤੁਹਾਡੇ ਪੰਥ ਖਾਲਸੇ ਦੀ ਸ਼ਰਣੀ ਜਾਣਾ ਚਾਹੁੰਦਾ ਹਾਂ ਮੈਂ ਹੁਣ ਤੁਹਾਡੇ ਪੈਰੀ ਪਿਆ ਹਾਂ ਮੈਨੂੰ ਹੁਣ ਪੰਥ ਖਾਲਸੇ ਕੋਲੋਂ ਬਖਸ਼ਵਾ ਦੇ ਦੋਹਰਾ ਤਾਰੂ ਸਿੰਘ ਕੇ ਸਰਾਪ ਹੋਏ ਸਕੈ ਨਾ ਕੋਉ ਮੋਰ ਕਿਉਂਕਿ ਤਾਰੂ ਸਿੰਘ ਦੀ ਜ਼ਬਾਨ ਤੋਂ ਜੋ ਮੈਨੂੰ ਸਰਾਪ ਮਿਲਿਆ ਹੈ ਉਹਨੂੰ ਕੋਈ ਮੋੜ ਨਹੀਂ ਸਕਦਾ ਜੋ ਮੋੜੇ ਤੋ ਖਾਲਸਾ ਔਰ ਨਾ ਸਾਕੇ ਮੋਰ ਜੇ ਮੋੜ ਸਕਦਾ ਹੈ ਤਾਂ ਖਾਲਸਾ ਪੰਥ ਮੋੜ ਸਕਦਾ ਹੈ ਕਿਉਂਕਿ ਪੰਥ ਖਾਲਸਾ ਸਰਵੋਤਮ ਹੈ ਪੰਥ ਦਾ ਭਜਨ ਭਾਈ ਤਾਰੂ ਸਿੰਘ ਜੀ ਵੀ ਨਹੀਂ ਮੋੜਨਗੇ ਅਤੇ ਪੰਥ ਦਾ ਭਜਨ ਕਲਗੀਧਰ ਪਿਤਾ ਜੀ ਵੀ ਨਹੀਂ ਮੋੜਦੇ ਇਸ ਕਰਕੇ ਖਾਲਸਾ ਪੰਥ ਸੁਣਿਆ ਹੈ ਤੁਹਾਡੇ 'ਚ ਸਭ ਤੋਂ ਵੱਡੀ ਤਾਕਤ ਹੈ ਉਹ ਬਖਸ਼ ਸਕਦੇ ਤਾਂ ਉਹਨਾਂ ਕੋਲੋਂ ਮੈਨੂੰ ਬਖਸ਼ਵਾ ਦੇ ਚਾਹ ਭਾਈ ਜਿਸ ਜਲ ਉਪਜੈ ਸੋ ਜਲ ਮਾਰੀ ਜ਼ਕਰੀਆ ਖਾਨ ਪੜ੍ਹਿਆ ਲਿਖਿਆ ਬਹੁਤ ਸੀਗਾ ਕਹਿੰਦੇ ਆ ਅਤੇ ਗੁਰਬਾਣੀ ਵੀ ਗੁਰੂ ਗ੍ਰੰਥ ਸਾਹਿਬ ਵੀ ਉਹਨੂੰ ਕਾਫ਼ੀ ਉਹਨੇ ਸੁਣਿਆ ਹੋਇਆ ਸੀ ਕਿਉਂਕਿ ਜਿਹੜੇ ਵੱਡੇ ਰਾਜਨੀਤਿਕ ਲੋਕ ਹੁੰਦੇ ਆ ਨਾ ਇਹ ਦੂਸਰੇ ਦੇ ਧਰਮ ਦੇ ਬਾਰੇ ਵੀ ਜਾਣਕਾਰੀ ਬਹੁਤ ਰੱਖਦੇ ਆ ਇਹਨਾਂ ਦਾ ਕੰਮ ਹੀ ਇਹ ਹੁੰਦਾ ਸਮਾਜ ਐਵੇਂ ਤਾਂ ਨਹੀਂ ਚਲਾਉਣਾ ਰਾਜ ਚਲਾਉਣਾ ਹੁੰਦਾ ਭਾਈ ਸੁਬੇਗ ਸਿੰਘ ਨੂੰ ਦਲੀਲ ਦਿੰਦਾ ਕਹਿੰਦਾ ਦੇਖੋ ਸੁਬੇਗ ਸਿੰਘ ਜੀ ਜਿਹੜੇ ਜਲ ਤੋਂ ਜੀਵ ਪੈਦਾ ਹੁੰਦੇ ਨੇ ਉਹੀ ਜਲ ਜੀਵਾਂ ਨੂੰ ਡੋਬ ਦਿੰਦਾ ਹੈ ਜਿਸ ਜਲ ਉਪਜੇ ਸੋ ਜਲ ਮਾਰੇ ਹੁਣ ਆਪਾਂ ਸਾਰੇ ਪਾਣੀ ਤੋਂ ਹੀ ਪੈਦਾ ਹੋਏ ਹਾਂ ਪਰ ਜੇ ਪਾਣੀ ਦੇ ਵਿੱਚ ਵੜਾਂਗੇ ਤਾਂ ਡੁੱਬ ਵੀ ਜਾਵਾਂਗੇ ਨਾ ਮਰਾਂਗੇ ਪਾਣੀ ਪੈਦਾ ਵੀ ਕਰਦਾ ਪਾਣੀ ਮਾਰਦਾ ਵੀ ਹੈ ਜੋ ਜਲ ਮਾਰੇ ਸੋ ਜਲ ਤਾਰੇ ਔਰ ਜਿਹੜਾ ਜਲ ਮਾਰਦਾ ਹੈ ਉਹ ਤਾਰਦਾ ਵੀ ਹੈ ਇਹ ਵੀ ਭਾਈ ਗੁਰਦਾਸ ਜੀ ਨੇ ਲਿਖਿਆ ਨਾ ਤਰ ਡੁੱਬੈ ਡੁੱਬਾ ਤਰੈ ਪੀ ਪਿਰਮ ਪਿਆਲਾ ਪਾਣੀ 'ਚ ਜਿਹੜਾ ਬੰਦਾ ਡੁੱਬ ਜਾਵੇ ਨਾ ਮਰ ਜਾਵੇ ਉਹਦੀ ਲਾਸ਼ ਆਪੇ ਉੱਪਰ ਤਰ ਆਉਂਦੀ ਹੈ ਜਿਹੜਾ ਜਲ ਡੋਬਦਾ ਹੈ ਉਹ ਫਿਰ ਜਲ ਬਾਅਦ ਵਿੱਚ ਤਾਰ ਵੀ ਦਿੰਦਾ ਹੈ ਹਾਂਜੀ ਜੋ ਖਾਲਸੋ ਮਾਰਨ ਵਾਰ ਔਰ ਦੇਖੋ ਪਾਣੀ ਦੇ ਵਿੱਚ ਲੱਕੜ ਪੈਦਾ ਹੁੰਦੀ ਹੈ
पानी तो ही पैदा होंगे दरखत सारे, तो उन्हों भी पानी तार दिंदा है। इस करके खालसा जे मारन वाला है तो खालसा तारन वाला भी है। हाँ जी, खालसो चाहे तो करे निहाल, कोई खालसा जे चाहे तो मैनू बख्श भी सकता है। जे खालसे ने सराप नाल सिंघां दे सराप नाल मैं दुख पा रहा हाँ, सिंघां दे वर दे नाल मैं सुखी भी हो सकता हाँ। तत खालसो है जिह जाई, भाई सुवेग सिंह जी तुहाडा पंथ खालसा तत खालसा इस वेले जिथे भी है, जाए तुरत तू तिस ही थाई, तू उथे ही चला जा जिथे सिंघां दे दल हन। हमरे थां तुम पैरी परो, साडे वलों जाके खालसे दे पैरी पैणा करो। हमरी थां तुम बिनती करो, साडी थां दे पंथ खालसे नूं बेनती करो। मैं ते होई बड तकसीर, खालसे नूं कहो के मेरे कोलों, जखरिया खां कहिंदा मेरे कोलों बहुत वड्डी तकसीर होई है, भुल होई है, गुनाह होया बहुत वड्डा। मैं तुमरो हो देवनगीर, खालसा जी मैं तुहाडा देणदार हाँ, मैं तुहाडा गुनाहगार हाँ, खालसा जी मैं तुहाडा अपराधी हाँ, इदां मेरे वलों पंथ कोल बेनती करो जाके। मैं गुर तुमरो लिखिया याही, तुहाडे गुरु ने, देखो इत्थे हुण दी नॉलेज देखो जखरिया खां दी, वो कोई आम आदमी थोड़ा है, पंजाब का सूबेदार है और 22 साल पंजाब विच रहा, उन्हू पता भी गुरु ग्रंथ साहब जी गल लिखी हुई है की लिखिया है। हाँ जी, संत दुखी का थाओ को नाही, कहिंदा मैं सुनिया गुरु ग्रंथ साहब जी लिखिया भी संत दुखी का थाओ को नाही, कहिंदा संत ते दुखी नू कोई थां नहीं मिलदी, ये गल सच्ची है कहिंदा। हाँ जी, संत का निंदक महा हत्यारा, ये भी लिखिया है भी जिहड़ा संतां दी निंदा करदा महा हत्यारा महापापी हुंदा है। संत का निंदक परमेश्वर मारा, ये भी लिखिया है भी संत ते निंदक नू परमेश्वर दी मार वगदी है, परमेश्वर मारदा उहनू। संत भावै ता लए उबार, ये भी लिखिया नानक संत भावै ता लए उबार, ये भी लिखिया नाल सुखमणी साहब के बचन प्रमाण दे रहा। हो सकता है सुखमणी साहब क्योंकि उदो लाहौर च हर कोई पढ़ते सिख पढ़ते सी घर विच, ते ये भी सुनता सी बाणी, पता सी इहनू भी सिखां दे की बचन हन, गुरु की बाणी च की लिखा है, दलीला अपने कोलों दिंदा पिया, कहिंदा सिंघां नूं कहो जा के भी नानक संत भावै तां लैओ उबार, भावें दुखी उहनां दा बुरा करदे संतां दा, पर संत कहते फिर भी बख्श देंदे है। जो लिखियो तुम ग्रंथ मझार, ये तुहाडे ग्रंथ च लिखिया होया, कहिंदा तुहाडी कुरान दे विच लिखिया होया है, सिखां दी जो कुरान है, सिखां दा जो धर्म ग्रंथ है श्री गुरु ग्रंथ साहिब जी, ओदे विच लिखिया होया है। दोहरा और बात हम एक सुनी, गुरु खालसे गयो बताई, कहिंदे असीं इक होर वी गल सुनी है हिस्टरी दे विच, भी तुहाडा जो दसवां गुरु गुरु गोबिंद सिंह जी महाराज होए ने, ओह अपने खालसे नूं दस गए ने। पंज सिख जह हाथ जोड़ै तह मैं पहुंचे आई, गुरु गोबिंद सिंह साहिब जी दा इह वचन है कि जिथे पंज सिंह हाथ जोड़नगे खलो के अरदास करनगे उत्थे मैं आ जावांगा, जिथे पंज सिंघां दा वासा होवेगा उत्थे मेरा वासा होवेगा, पंज सिंह पंचन मैं मेरो वासा। सो पंज सिंघां तों अरदास कराईए ते गुरु आ के सुणदा है। जाओ भाई गुरु ग्रंथ मैं लिखियो जोए, जो गुरु ग्रंथ साहिब जी विच बचन लिखे होए ने, सिख संगत कहे सत सो होए, ते जो संगतां कह दिंदियां ने सिख कह दिंदे ने ओह सच हुंदा है, भगत मुख है ते बोलदे से बचन हो बंदे, संतां दे महापुरशां दे वचन पूरे हुंदे ने। देहो परताए सो हमें दिखाई, ओ गल भाई सुवेग सिंह जी खालसे नूं आखो भी हुण मौका है दिखाण दा, जखरिया खां कहिंदा भी ओ गल पूरी करके दिखाओ भी गुरु बख्शनहार है, पंथ खालसे दी अरदास पूरी हुंदी है, मेरे लई हुण अरदास करो। ऐसे आख्यो नवाब बनाई, इस तरह नवाब जखरिए खां ने खालसे दी चरणा दे विच बेनती कीती है। और सुनी मैं पढ़ते बाणी, हां कहिंदा मैं बाणी पढ़ते सुने आ तुहाडे सिख, मैं उहनां तों बाणी सुनी है सुखमणी साहिब च लिखिया होया है। सुखमणी जो गुरु बखानी, जो तुहाडे गुरु दी बाणी सुखमणी है, ओह बहुत सिख पढ़ सिख तां पढ़दे सी, मुसलमान वी बहुत पढ़दे सी, सुखमणी साहब तां अजे भी पंजाब विच पाकिस्तान च बहुत सारे मुसलमान नितनेम च पढ़दे, एक ख्वाजा दिल मुहम्मद होए है उन्होंने श्री सुखमणी साहब जी का तर्जमा किया है उर्दू भाषा च, बहुत सुंदर मिलता है, उदास ने भी देखिया पढ़िया उर्दू दे विच श्री सुखमणी साहब जी का तर्जमा है। सो इस तरह गुरु ग्रंथ साहब जी की बाणी सुखमणी साहब की बाणी जखरिया खां सुनता सी,
ਕਹਿੰਦਾ ਤੁਹਾਡੇ ਗੁਰੂ ਦੀ ਜੋ ਸੁਖਮਣੀ ਹੈ ਉਹਦੇ ਚ ਪੰਕਤੀਆਂ ਆਈਆਂ ਨੇ। ਸੰਤ ਦੁਖੀ ਕਾ ਥਾਉ ਕੋ ਨਾਹੀ, ਕਹਿੰਦੇ ਲਿਖਿਆ ਹੈ ਵੀ ਸੰਤ ਦੁਖੀ ਦਾ ਕੋਈ ਟਿਕਾਣਾ ਨਹੀਂ ਹੈ। ਨਾਨਕ ਸੰਤ ਭਾਵੈ ਤਾ ਹੋਏ ਭੀ ਗਤ ਪਾਹੀ, ਨਾਲ ਇਹ ਵੀ ਲਿਖਿਆ ਵੀ ਜੇ ਸੰਤ ਦੀ ਮਰਜ਼ੀ ਹੋਵੇ ਤੇ ਉਹ ਦੁਖੀ ਨੂੰ ਵੀ ਥਾਂ ਮਿਲ ਜਾਂਦੀ ਹੈ, ਸੰਤ ਚਾਹੇ ਤੇ ਉਹਨੂੰ ਵੀ ਬਖਸ਼ ਸਕਦਾ ਹੈ, ਉਹਦੀ ਵੀ ਮੁਕਤੀ ਕਰ ਸਕਦਾ, ਉਹਦਾ ਭਲਾ ਕਰ ਸਕਦਾ ਹੈ। ਸੰਤ ਕੀ ਨਿੰਦਾ ਦੁਖ ਮਹਿ ਦੁਖ, ਇਹ ਵੀ ਸ੍ਰੀ ਸੁਖਮਣੀ ਸਾਹਿਬ ਵਿੱਚ ਲਿਖਿਆ ਹੈ ਵੀ ਸੰਤ ਦੀ ਜਿਹੜੀ ਨਿੰਦਾ ਹੈ ਉਹ ਸਭ ਤੋਂ ਵੱਡਾ ਦੋਸ਼ ਹੈ, ਉਸ ਤੋਂ ਵੱਡਾ ਕੋਈ ਅਪਰਾਧ ਗੁਨਾਹ ਪਾਪ ਨਹੀਂ, ਸਭ ਤੋਂ ਵੱਡਾ ਵਜਰ ਪਾਪ ਸੰਤਾਂ ਦੀ ਨਿੰਦਾ ਹੈ। ਨਾਨਕ ਸੰਤ ਭਾਵੈ ਤਾਂ ਉਸ ਕਾ ਭੀ ਹੋਏ ਮੋਖ, ਨਾਲ ਹੀ ਗੁਰੂ ਨੇ ਇਹ ਵੀ ਲਿਖਿਆ ਹੋਇਆ ਵੀ ਜੇ ਕੋਈ ਸੰਤ ਤੇ ਸ਼ਰਨ ਆ ਜਾਵੇ ਤੇ ਸੰਤ ਦੀ ਮਰਜ਼ੀ ਹੋਵੇ ਉਸ ਮਹਾਂ ਹਥਿਆਰੇ ਦੁਖੀ ਨੂੰ ਵੀ ਬਖਸ਼ ਦਿੰਦਾ, ਉਹਦਾ ਵੀ ਮੁਕਤੀ ਕਰ ਦਿੰਦਾ, ਮੋਕਸ਼ ਕਰ ਦਿੰਦਾ ਹੈ। ਸੰਤ ਕੇ ਦੁਖੀ ਕੋ ਨਾਹੀ ਠਾਉ, ਸੰਤ ਦੇ ਦੁਖੀ ਦਾ ਕੋਈ ਟਿਕਾਣਾ ਨਹੀਂ ਹੈ, ਕੋਈ ਥਾਂ ਨਹੀਂ ਸੰਤ ਦੇ ਦੁਖੀ ਨੂੰ ਦੁਨੀਆਂ ਵਿੱਚ। ਨਾਨਕ ਸੰਤ ਭਾਵੈ ਤਾਂ ਲਏ ਮਿਲਾਏ, ਪਰ ਨਾਲ ਹੀ ਗੁਰੂ ਇਹ ਵੀ ਕਹਿੰਦਾ ਵੀ ਉਹ ਜਿਹਨੂੰ ਕੋਈ ਥਾਂ ਨਹੀਂ ਹੈ, ਜਿਹਨੂੰ ਕੋਈ ਟਿਕਾਣਾ ਨਹੀਂ ਹੈ, ਉਹਨੂੰ ਸੰਤ ਚਾਹੇ ਦੇ ਆਪਣੇ ਨਾਲ ਮਿਲਾ ਕੇ ਆਪਣੀ ਥਾਂ ਚਰਨਾਂ 'ਚ ਦੇ ਸਕਦਾ ਹੈ। ਸੰਤ ਕੇ ਦੁਖੀ ਕਉ ਅਵਰ ਨਾ ਰੱਖਣ ਹਾਰ, ਸੰਤ ਦੇ ਦੁਖੀ ਨੂੰ ਕੋਈ ਰੱਖਣ ਵਾਲਾ ਨਹੀਂ। ਇਹ ਚੋਣਵੀਆਂ ਪੰਕਤੀਆਂ ਉਹ ਦੇ ਰਿਹਾ ਆਪਣੇ ਮਤਲਬ ਦੀਆਂ ਵੀ ਏਦਾਂ ਏਦਾਂ ਮੈਂ ਸੁਣਿਆ ਹੈ ਕਹਿੰਦਾ। ਹਾਂਜੀ, ਨਾਨਕ ਸੰਤ ਭਾਵੈ ਤਾਂ ਲਏ ਉਬਾਰ, ਸੰਤ ਚਾਹੇ ਤੇ ਉਬਾਰ ਸਕਦਾ ਹੈ, ਸੰਤ ਚਾਹੇ ਤਾਂ ਕੱਢ ਸਕਦਾ, ਉਸ ਦੁਖੀ ਨੂੰ ਵੀ ਬਚਾ ਸਕਦਾ ਹੈ। ਜੋ ਇਹ ਬਾਣੀ ਹੈ ਗੁਰ ਸਾਚੀ, ਇਹ ਭਾਈ ਸਵੇਕ ਸਿੰਘ ਜੀ ਖਾਲਸੇ ਨੂੰ ਜਾ ਕੇ ਕਹੋ ਵੀ ਜੇ ਤੁਹਾਡੇ ਗੁਰੂ ਦੀ ਇਹ ਬਾਣੀ ਸੱਚੀ ਹੈ ਸੁਖਮਣੀ ਸਾਹਿਬ, ਤੋ ਤਕਸੀਰ ਕਰੋ ਮੁਝ ਕਾਚੀ, ਤਾਂ ਫਿਰ ਮੇਰਾ ਗੁਨਾਹ ਮੇਰੀ ਗਲਤੀ ਜਿਹੜੀ ਮੇਰਾ ਪਾਪ ਹੈ ਉਹ ਬਖਸ਼ੋ। ਹੁਣ ਦੋਹਰਾ ਹਮ ਸਮ ਪਾਪੀ ਨਹਿ ਕੋਉ, ਸੰਤ ਖਾਲਸੇ ਸਮ ਨਹਿ ਕੋਏ, ਜ਼ਖਰੀਆ ਖਾਂ ਕਹਿਣ ਲੱਗਾ ਅੱਜ ਮੇਰੇ ਵਰਗਾ ਪਾਪੀ ਕੋਈ ਨੀ, ਮੇਰੇ ਵਰਗਾ ਹਤਿਆਰਾ ਕੋਈ ਨੀ, ਮੇਰੇ ਵਰਗਾ ਦੁਖੀ ਕੋਈ ਨੀ, ਤੇ ਖਾਲਸੇ ਪੰਥ ਵਰਗਾ ਸੰਤ ਕੋਈ ਨਹੀਂ। ਸੁਖਮਣੀ ਮੈਂ ਜੋ ਲਿਖਿਓ ਪਰਤਾਏ ਦਿਖਾਲੋ ਸੋਏ, ਹੁਣ ਖਾਲਸਾ ਜੀ ਮੌਕਾ ਹੈ ਵੀ ਸੁਖਮਣੀ ਸਾਹਿਬ ਚ ਜੋ ਲਿਖਿਆ ਹੈ ਸੁਖਮਣੀ ਸਾਹਿਬ ਦੇ ਉਹਨਾਂ ਬਚਨਾਂ ਨੂੰ ਸੱਚਿਆਂ ਕਰਕੇ ਵਿਖਾ ਦਿਓ। ਜੋ ਗੁਰਬਾਣੀ ਮੈਂ ਸ਼ਕਤ ਤਉ ਸਿੱਖ ਪੰਚਨ ਮਾਹੀ, ਜੇ ਉਹ ਗੁਰਬਾਣੀ 'ਚ ਸ਼ਕਤੀ ਹੈ ਔਰ ਪੰਜਾਂ ਖਾਲਸਿਆਂ ਸਿੰਘਾਂ 'ਚ ਪੰਜਾਂ ਸਿੰਘਾਂ 'ਚ ਸ਼ਕਤੀ ਹੈ, ਤਉ ਤੂੰ ਜਾਏ ਨਵਾਬ ਪੈ ਜੋ ਹੈ ਸਿੰਘਨ ਮਾਹੀ, ਤਾਂ ਜਿਹੜਾ ਸਿੰਘਾਂ ਦਾ ਨਵਾਬ ਹੈ ਤੂੰ ਉਹਦੇ ਕੋਲ ਚਲਾ ਜਾ। ਸਿੰਘਾਂ ਦਾ ਨਵਾਬ ਕੌਣ ਹੈ? ਨਵਾਬ ਕਪੂਰ ਸਿੰਘ, ਜਥੇਦਾਰ ਖਾਲਸੇ ਪੰਥ ਦਾ ਜੋ ਹੈ ਜਥੇਦਾਰ ਬਾਬਾ ਕਪੂਰ ਸਿੰਘ ਜੀ ਨਵਾਬ, ਉਹਨਾਂ ਕੋਲ ਜਾ ਕੇ ਉਹਨਾਂ ਨੂੰ ਬੇਨਤੀ ਕਰ, ਜਾਓ ਜਿੰਦ ਬਖਸ਼ੋ ਨਾਹੇ ਸਿੰਘ ਤਉ ਇਤਨੀ ਤੂੰ ਕਰ ਲਿਆਏ, ਬਸ ਵੇਖ ਸਾਹਿਬ ਜਾ ਕੇ ਮੇਰੇ ਵੱਲੋਂ ਮਿੰਨਤਾਂ ਕਰੀ, ਤਰਲੇ ਕਰੀ, ਆਖੀਆਂ ਵੇਖ ਬਾਣੀ ਸੁਖਮਣੀ ਸਾਹਿਬ ਕੀ ਕਹਿੰਦੀ ਹੈ, ਸਿੰਘੋ ਬਖਸ਼ੋ ਹੁਣ ਮੈਨੂੰ, ਤੇ ਜੇ ਕਿਤੇ ਮੇਰੀ ਜਾਨ ਨਹੀਂ ਬਖਸ਼ਣਗੇ, ਜੇ ਮੈਨੂੰ ਚਾਹੁੰਦੇ ਆ ਵੀ ਮਾਰਨਾ ਹੀ ਹੈ, ਤਾਂ ਫਿਰ ਇੰਨਾ ਕੁ ਤਾਂ ਘੱਟੋ ਘੱਟ ਕਰ ਦੇਣ। ਇੱਕ ਵਾਰ ਦੁੱਖੋਂ ਛੁਡਾਏ ਕਰ ਫਿਰ ਤਾਰੂ ਸਿੰਘ ਲੈ ਜਾਏ, ਇੱਕ ਵਾਰੀ ਮੈਨੂੰ ਪਿਸ਼ਾਬ ਤਾਂ ਆ ਜਾਵੇ, ਮੈਨੂੰ ਤਕਲੀਫ਼ ਤਾਂ ਮੇਰੀ ਘੱਟ ਜਾਵੇ, ਇਸ ਦੁੱਖ ਤੋਂ ਛੁੱਟ ਕੇ ਮੇਰੀ ਜਾਨ ਨਿਕਲ ਜਾਵੇ ਬੇਸ਼ੱਕ। ਸੁਬੇਗ ਸਿੰਘ ਜੰਬਰ ਤੁਰਿਓ ਜਾ ਪਹੁੰਚਿਓ ਖਾਲਸੇ ਪਾਸ, ਭਾਈ ਸੁਬੇਗ ਸਿੰਘ ਜੀ ਜੰਬਰ ਗੁਰੂ ਕਾ ਪਿਆਰੇ ਸਿੰਘ ਸਨ, ਬਾਣੀ ਬਾਣੀ ਦੇ ਧਾਰਨੀ, ਔਰ ਕਹਿੰਦੇ ਬਈ ਪੜ੍ਹੇ ਲਿਖੇ ਵੀ ਬੜੇ, ਫਾਰਸੀ ਅਰਬੀ ਦੇ ਉਸ ਵੇਲੇ ਜਿਹੜੀ ਉੱਚੀ ਪੜ੍ਹਾਈ ਸੀ ਉਹ ਪੜ੍ਹੇ ਹੋਏ ਸਨ, ਨਿਤਨੇਮੀ ਭਜਨੀਕ ਸਨ ਗੁਰੂ ਕੇ ਸਿੱਖ, ਖਾਲਸੇ ਦੇ ਵੱਲ ਤੁਰ ਪਏ ਹਨ। ਫਤਿਹ ਬੁਲਾਈ ਸਤਿਗੁਰੂ ਕਰ ਕੁਰਨਸ ਬਹੁਤ ਹੁਲਾਸ, ਖਾਲਸੇ ਪੰਥ ਵਿੱਚ ਆ ਕੇ ਜੋ ਮਰਜ਼ਾਦਾ ਸੀ ਕਿ ਦੂਰੋਂ ਹੀ ਨਮਸਕਾਰ ਕਰਨੀ ਨਿਸ਼ਾਨ ਸਾਹਿਬ ਨੂੰ ਦੇਖ ਕੇ, ਫਤਿਹ ਬੁਲਾਈ ਖਾਲਸੇ ਨੂੰ ਦੂਰੋਂ ਹੀ ਮੱਥਾ ਟੇਕਿਆ, ਪੰਥ ਜਿੱਥੇ ਖੜਾ ਸੀ ਸਾਰਾ ਬੈਠਾ ਸੀ, ਖਾਲਸੇ ਦੀ ਛਾਉਣੀ ਪਈ ਹੋਈ ਸੀ। ਜਾਓ ਪਈ ਸਮੂਹ ਖਾਲਸੇ ਦੀਵਾਨ ਲਗਾਇਆ, ਅੱਗੇ ਖਾਲਸੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੋਦ 'ਚ ਦੀਵਾਨ ਸਜਾਏ ਹੋਏ ਸਨ। ਆਦਰ ਸੋ ਸੁਬੇਗ ਸਿੰਘ ਬੁਲਾਇਆ, ਸੁਬੇਗ ਸਿੰਘ ਨੂੰ ਸਤਿਕਾਰ ਨਾਲ ਅੱਗੇ ਬੁਲਾ ਲਿਆ ਸਿੰਘਾਂ ਨੇ, ਸੁਬੇਗ ਸਿੰਘ ਕੀ ਕੁਸ਼ਲ ਪੁੱਛ ਲਈ, ਕਿਉਂਕਿ ਖਬਰਾਂ ਆ ਰਹੀਆਂ ਸਨ ਵੀ ਸੁਬੇਗ ਸਿੰਘ ਨੂੰ ਵੀ ਗ੍ਰਿਫ਼ਤਾਰ ਕੀਤਾ ਹੋਇਆ, ਜ਼ਖਰੀਏ ਨੇ ਉਹਨੂੰ ਵੀ ਜਲਖੜੀ ਤੇ ਚਾੜ ਰਿਹਾ ਹੈ, ਉਹਦੇ ਪੁੱਤਰ ਨੂੰ ਵੀ ਦੁੱਖ ਦੇ ਰਿਹਾ ਹੈ, ਉਹ ਗੱਲਾਂ ਜਿਹੜੀਆਂ ਸੁਣੀਆਂ ਸਨ ਉਹਦੇ ਮੁਤਾਬਕ ਪਹਿਲਾਂ ਦਾ ਉਹਦਾ ਹਾਲ ਚਾਲ ਪੁੱਛਿਆ ਖਾਲਸੇ ਨੇ। ਕਪੂਰ ਸਿੰਘ ਜੀ ਨਵਾਬ ਆਏ ਪਈ, ਇਤਨੇ ਨੂੰ ਨਵਾਬ ਕਪੂਰ ਸਿੰਘ ਸਾਹਿਬ ਜੀ ਆ ਕੇ ਦੀਵਾਨ 'ਚ ਬੈਠ ਗਏ ਤੇ ਪੁੱਛਣ ਲੱਗੇ, ਫਿਰ ਪੁੱਛੀ ਤਾਰੂ ਸਿੰਘ ਬਾਤ, ਭਾਈ ਸਿੰਘਾ ਸੁਵੇਗ ਸਿੰਘ ਜੀ ਦੱਸੋ ਸ਼ਹੀਦ ਭਾਈ ਤਾਰੂ ਸਿੰਘ ਜੀ
ਕੁਝ ਦਿਨ ਹੋ ਗਏ ਫੜ ਕੇ ਉਹਨਾਂ ਨੂੰ ਲੈ ਗਏ ਨੇ, ਉਹਨਾਂ ਬਾਰੇ ਕੀ ਖਬਰ ਹੈ? ਮਾਰ ਸਾਤ ਖਾਨੂ ਸਿਰ ਲਾਤ, ਉਹ ਖਾਨੂ ਪਾਪੀ ਦੇ ਸਿਰ 'ਚ 100 ਜੁੱਤੀਆਂ ਮਾਰੀਏ ਜਿਸ ਨੇ ਇੰਨੇ ਜ਼ੁਲਮ ਕੀਤੇ ਹਨ। ਧੰਨ ਧੰਨ ਤਾਰੂ ਸਿੰਘ ਉਚਾਰਿਓ, ਭਾਈ ਕਪੂਰ ਸਿੰਘ ਜੀ ਨਵਾਬ ਸਾਹਿਬ ਦੇ ਮੂੰਹ ਤੋਂ ਨਿਕਲੀ ਜਾ ਰਿਹਾ ਧੰਨ ਹੈ ਜਵਾਨ ਭਾਈ ਤਾਰੂ ਸਿੰਘ। ਤ੍ਰਿਗ ਤ੍ਰਿਗ ਨਵਾਬ ਖਾਨੂ ਧਿਰ ਕਾਰਿਓ, ਪਰ ਲਾਨਤ ਇਸ ਖਾਨੂ ਨੂੰ ਤ੍ਰਿਗਾਕਾਰ ਹੈ। ਧੰਨ ਮਾਤ ਪਿਤਾ ਧੰਨ ਉਸ ਭਾਈ, ਭਾਈ ਤਾਰੂ ਸਿੰਘ ਜੀ ਧੰਨ ਹਨ ਤੇ ਮਾਤਾ ਪਿਤਾ ਉਹਨਾਂ ਦਾ ਪਰਿਵਾਰ ਧੰਨ ਹੈ। ਸਿੱਖੀ ਰੱਖੀ ਔ ਦੇਹ ਗਵਾਈ, ਆਪਣੇ ਗੁਰੂ ਦੀ ਸਿੱਖੀ ਨਿਭਾਉਂਦਿਆਂ ਹੋਇਆ ਆਪਣੀ ਦੇਹ ਨੂੰ ਆਪਣੇ ਸਰੀਰ ਨੂੰ ਗਵਾ ਲਿਆ ਹੈ। ਐਸੀ ਔਰ ਪੁਰਖ ਕਿਨ ਕਰੀ, ਐਸੀ ਹੋਰ ਕੌਣ ਕਰ ਸਕਦਾ ਹੈ ਦੁਨੀਆਂ ਵਿੱਚ। ਉਤਾਰ ਸੀ ਸੋ ਜਿਨ ਖੋਪਰੀ ਧਰੀ, ਖੋਪਰੀ ਲੁਆ ਲਈ ਪਰ ਕੇਸ ਨੀ ਲੁਆਏ, ਧੰਨ ਹੈ ਭਾਈ ਤਾਰੂ ਸਿੰਘ। ਦੋਹਰਾ ਸੁਬੇਗ ਸਿੰਘ ਤਬ ਸੋ ਕਹੀ, ਜੋ ਕਹੀ ਨਵਾਬ ਬਣਾਈ, ਜਦੋਂ ਕਪੂਰ ਸਿੰਘ ਜੀ ਨਵਾਬ ਨੇ ਤਾਂ ਪੁੱਛਿਆ ਤਾਰੂ ਸਿੰਘ ਜੀ ਖਬਰ ਸੁਣਾਓ, ਤਾਂ ਫਿਰ ਸੁਬੇਗ ਸਿੰਘ ਨੇ ਹੱਥ ਜੋੜ ਲਏ। ਜਥੇਦਾਰ ਬਾਬਾ ਕਪੂਰ ਸਿੰਘ ਜੀ ਅਤੇ ਸਿਆਣੇ ਸਿਆਣੇ ਸਿੰਘ ਦੀਵਾਨ ਵਿੱਚ ਬੈਠੇ ਸੀ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਬਾਬਾ ਨੌਧ ਸਿੰਘ ਜੀ ਸਿਆਣੇ ਸਿੰਘਾਂ ਦੇ ਵਿੱਚ ਬੋਲਿਆ ਹੱਥ ਜੋੜ ਕੇ ਸੁਬੇਗ ਸਿੰਘ, ਸੁਣਤ ਸੋ ਸਿੰਘਣ ਇਮ ਲੱਗੀ, ਜਿਮ ਬਰੂਦੈ ਅਗਨ ਸੁਹਾਈ, ਕਿ ਖਾਲਸਾ ਜੀ ਮੈਨੂੰ ਤਾਂ ਜਕਰੀਏ ਨੇ ਭੇਜਿਆ ਹੈ। ਔਰ ਸੁਖਮਣੀ ਸਾਹਿਬ ਦੀਆਂ ਪੰਗਤੀਆਂ ਪੜ੍ਹ ਕੇ ਸੁਣਾਉਂਦਾ ਸੀ, ਕਹਿੰਦਾ ਸੀ ਦੇਖੋ ਗੁਰੂ ਸਾਹਿਬ ਜੀ ਦੀ ਬਾਣੀ ਕਹਿ ਰਹੀ ਹੈ ਵੀ ਸੰਤ ਨੂੰ ਦੁੱਖ ਦੇਣ ਵਾਲਾ ਹੋਵੇ ਉਹ ਵੀ ਸੰਤ ਦੀ ਸ਼ਰਨ ਆ ਜਾਵੇ ਅਤੇ ਸੰਤ ਉਹਨੂੰ ਬਖਸ਼ ਦਿੰਦਾ ਹੈ। ਇਹ ਪੰਗਤੀਆਂ ਸੁਣਾਈਆਂ ਉਹਨੇ, ਅਤੇ ਇਸ ਕਰਕੇ ਖਾਲਸਾ ਜੀ ਹੁਣ ਕੀ ਕੀਤਾ ਜਾਵੇ, ਮੈਂ ਤਾਂ ਤੁਹਾਨੂੰ ਉਹਦੀ ਬੇਨਤੀ ਸੁਣਾਉਣ ਆਇਆ ਹਾਂ। ਸਿੰਘਾਂ ਨੂੰ ਇਹ ਗੱਲ ਸੁਣ ਕੇ ਇੰਝ ਲੱਗਾ ਜਿਵੇਂ ਬਰੂਦ ਨੂੰ ਅੱਗ ਦੀ ਚਿੰਗਾੜੀ ਲੱਗਦੀ ਹੈ। ਹਾਂਜੀ, ਤਬੈ ਸਿੰਘ ਸੁਣ ਜਾਓ ਕਹਿਓ, ਅਬ ਚੜੋ ਲਾਹੌਰੇ ਧਾਈ, ਸਿੰਘ ਦੀ ਗੱਲ ਸੁਣ ਕੇ ਜਕਰੀਏ ਦੀ ਉਹ ਗੱਲ ਸੁਣ ਕੇ ਖਾੜਕੂ ਸਿੰਘ ਜਿਹੜੇ ਹੁੰਦੇ ਸੀ ਗਰਮ ਬੜੇ ਸੀ, ਕਹਿੰਦੇ ਚਲੋ ਹੁਣੇ ਲਾਹੌਰ ਤੇ ਹੱਲਾ ਕਰ ਦਈਏ, ਹੁਣ ਮੌਕਾ ਕਹਿੰਦੇ ਬਿਮਾਰ ਪਿਆ ਹੁਣੇ ਦੱਬ ਲਈਏ ਉਹਨੂੰ ਝਟਕ ਦਈਏ, ਜਾਂ ਸਿਰ ਕੱਟੀਏ ਨਵਾਬ ਕੋ ਕਹਿ ਆਪਣੋ ਰਹੀਏ ਕਟਾਈ, ਜਾਂ ਜਕਰੀ ਦਾ ਸਿਰ ਵੱਢੀਏ ਤੇ ਜਾਂ ਆਪਣੇ ਸਿਰ ਦੇ ਦਈਏ ਲਾਹੌਰ ਜਾ ਕੇ, ਜਾਓ ਭਾਈ ਕੋ ਕਹਿ ਉਹਾਂ ਜਾਣ ਕੇ ਮਪਾਵੈ, ਸਿਆਣੇ ਸਿੰਘ ਕਹਿਣ ਲੱਗੇ ਖਾਲਸਾ ਜੀ ਕਾਹਲੇ ਨਾ ਪਾਓ, ਅਜੇ ਆਪਾਂ ਉੱਥੇ ਲਾਹੌਰ ਜਾਣ ਜੋਗੇ ਨਹੀਂ ਹਾਂ, ਹਮ ਥੋੜੇ ਕਿਮ ਕਰ ਹਮ ਜਾਵੈ, ਅਸੀਂ ਥੋੜੇ ਹਾਂ, ਸਾਡੀ ਗਿਣਤੀ ਥੋੜੀ ਹੈ, ਉਹਨਾਂ ਕੋਲ ਲੱਖਾਂ ਫੌਜਾਂ ਨੇ, ਇਕਦਮ ਅਸੀਂ ਲਾਹੌਰ ਤੇ ਕਬਜ਼ਾ ਨਹੀਂ ਕਰ ਸਕਾਂਗੇ, ਉਹ ਕਹੇ ਹਮ ਭੇਖ ਬਟਾਵੈ, ਸਿੰਘ ਕਹਿਣ ਲੱਗੇ ਇੰਜ ਕਰੀਏ ਫਿਰ ਆਪਾਂ ਭੇਸ ਬਟਾ ਲਈਏ, ਤੁਰਕਾਂ ਵਾਲੇ ਕੱਪੜੇ ਪਾ ਕੇ ਲਾਹੌਰ 'ਚ ਵੜ ਜਾਈਏ, ਉਹ ਕਹੇ ਹਮ ਰਾਤੀ ਧਾਵੈ, ਕਈ ਕਹਿੰਦੇ ਆਪਾਂ ਰਾਤ ਨੂੰ ਹੱਲਾ ਕਰੀਏ, ਰਾਤ ਨੂੰ ਲਾਹੌਰ 'ਚ ਵੜ ਚੱਲੀਏ, ਜਾਓ ਉਹਨ ਮਾਰਤ ਹਮ ਮਰ ਜਾਈਏ, ਜੇ ਆਪਾਂ ਉਹਨਾਂ ਨੂੰ ਮਾਰ ਕੇ ਮਰ ਵੀ ਜਾਈਏ ਤਾਂ ਵੀ ਸਮਝਾਂਗੇ ਵੀ ਲੇਖੇ ਲੱਗ ਗਏ ਆ, ਸੱਤ ਸ਼ਹੀਦੀ ਸਿਦਕ ਕਮਾਈਏ, ਸ਼ਹੀਦੀ ਪ੍ਰਾਪਤ ਕਰਾਂਗੇ ਸਿਦਕ ਭਰੋਸੇ ਨਾਲ, ਤਾਰੂ ਸਿੰਘ ਤੇ ਪਹਿਲਾਂ ਜਾਈਏ, ਤਾਰੂ ਸਿੰਘ ਤੋਂ ਪਹਿਲਾਂ ਅਸੀਂ ਸ਼ਹੀਦ ਹੋ ਜਾਈਏ, ਜਾਏ ਦਰਗਾਹ ਮੈਂ ਰੌਰ ਮਚਾਈਏ, ਦਰਗਾਹ ਵਿੱਚ ਜਾ ਕੇ ਰੌਲਾ ਪਚਾ ਦਈਏ, ਸੱਚਖੰਡ ਵਿੱਚ ਜਾ ਕੇ ਅਕਾਲ ਕਾਲ ਕਰ ਦਈਏ, ਭਾਵ ਇਹਨਾਂ ਤੁਰਕਾਂ ਨੂੰ ਝੂਠੇ ਪਾ ਦਈਏ ਉੱਥੇ ਜਾ ਕੇ, ਸਫਲ ਜਨਮ ਆਪਣੋ ਕਰ ਲਈਏ, ਸ਼ਹੀਦੀ ਫੌਜਾਂ ਨੂੰ ਕਿੰਨਾ ਦਾਵਾ ਹੁੰਦਾ ਸੀ ਕਹਿੰਦੇ ਇੱਥੇ ਤੇ ਹੈ ਕਾਲ ਕਾਲ ਕਰਨੀ ਆ, ਦਰਗਾਹ ਵਿੱਚ ਵੀ ਜਾ ਕੇ ਉੱਥੋਂ ਵੀ ਤਖਤਾ ਉਲਟਾ ਸਕਦੇ, ਇੰਨੀ ਤਾਕਤ ਹੁੰਦੀ। ਜਦੋਂ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ ਦਾ ਪ੍ਰਸੰਗ ਆਏਗਾ ਨਾ, ਫਿਰ ਪਤਾ ਲੱਗੇਗਾ ਜਦੋਂ ਅਹਿਮਦ ਸ਼ਾਹ ਅਬਦਾਲੀ ਹਰਿਮੰਦਰ ਸਾਹਿਬ ਨੂੰ ਉਡਾਇਆ, ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ ਹੋਏ ਅਤੇ ਉਹਨਾਂ ਨੂੰ ਲੈਣ ਵਾਸਤੇ ਭਾਈ ਮਨੀ ਸਿੰਘ ਜੈਸੇ ਭਾਈ ਤਾਰੂ ਸਿੰਘ ਜੈਸੇ ਸ਼ਹੀਦ ਆਏ, ਅਤੇ ਭਾਈ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ ਅਕਾਲ ਪੁਰਖ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਬਾਰ 'ਚ ਪਹੁੰਚੇ। ਕਲਗੀਧਰ ਪਾਤਸ਼ਾਹ ਕਹਿੰਦੇ ਆਓ ਬਾਬਾ ਗੁਰਬਖਸ਼ ਸਿੰਘ ਜੀ ਆਓ, ਬੜੀ ਕਿਰਪਾ ਕੀਤੀ ਹੈ, ਬੜਾ ਭਾਰੀ ਯੁੱਧ ਕਰਕੇ ਆਏ ਹੋ, ਮੰਗੋ, ਕੀ ਮੰਗਦੇ ਹੋ? ਬਾਬਾ ਗੁਰਬਖਸ਼ ਸਿੰਘ ਜੀ ਕਹਿੰਦੇ ਮਹਾਰਾਜ ਮੰਗ ਤਾਂ ਕੋਈ ਨਹੀਂ ਹੈ ਤੁਹਾਡੇ ਤੋਂ, ਪਰ ਇੱਕ ਮੰਗ ਹੈ ਵੀ ਜਿਹੜਾ ਇਹ ਕਾਬਲੀ ਕੁੱਤਾ ਭੇਜਿਆ ਸੀ ਨਾ ਖਾਲਸੇ ਨੂੰ, ਇਹ ਹੁਣ ਖਾਲਸੇ ਨੂੰ ਵੱਢਣ ਲੱਗ ਪਿਆ ਅਤੇ ਇਹਨੂੰ ਵਾਪਸ ਨਰਕਾਂ 'ਚ ਭੇਜ ਦਿਓ, ਹੁਣ ਇਹਨੂੰ ਮਾਰ ਦਿਓ। ਮਹਾਰਾਜ ਕਹਿੰਦੇ ਗੁਰਬਖਸ਼ ਸਿੰਘ ਜੀ ਇਹਦਾ ਹੁਣ ਮਹੀਨੇ ਦੋ ਮਹੀਨੇ ਦਾ ਹੀ ਕੰਮ ਰਹਿ ਗਿਆ, ਇਹ ਮਰ ਜਾਏਗਾ। ਉਹੀ ਵਚਨ ਹੋਇਆ ਸਾਧ ਸੰਗਤ ਜੀ, ਥੋੜ੍ਹੇ ਦਿਨਾਂ 'ਚ ਅਬਦਾਲੀ ਮਰ ਕੇ ਨਰਕਾਂ ਨੂੰ ਚਲਾ ਗਿਆ। ਸੋ ਜਿਹੜੇ ਸਿੰਘ ਸੱਚਖੰਡ 'ਚ ਵੀ ਜਾਂਦੇ ਉੱਥੇ ਵੀ ਗੱਲ ਕਰਦੇ ਮਹਾਰਾਜ ਦੇ ਨਾਲ, ਅਤੇ ਉੱਥੇ ਵੀ ਉਹਨਾਂ ਦੀ ਮਨੀਂਦੀ ਹੈ। ਹਾਂਜੀ,
कर अरदास ना ढिल लगाइए। सिंह अरदास करो ढिल ना करो हुणे हल्ला कर दईए। तारू सिंह कियो जहाज तैयार। तारू सिंह ने जहाज तैयार कीता होया ओदे ते चढ़ के सीधियां पाईए ते सचखंड चलीए। दुख सागर तर होइए पार। ए संसार ते दुखां दा समुंदर है इत्थे ते हर वेले कोई ना कोई दुख रहिंदा है। इहनूं छड्ड के चलीए अपने घर। दोहरा फिर सिंघन सुन जाओ कही प्रण तारू सिंह लयो तार। फिर सिंह ने सलाह कीती गुरमता कीता के भाई तारू सिंह ने प्रण कीता है। ले जाऊं उपर पर अगै जूतन सेती मार। उन्होंने वचन कीता है के जकरिए खान जुत्ती दे अगे लेके जाना है। जाओ पई तो खालसे कछ धीर मन आई। जदों ये गल सिंघां ने विचारी तां फिर सिंह थोड़े ठंडे हो गए। कहंदे वी उन्हां दा वचन भी पूरा हो लैण दईए। तारू सिंह कहो धन तोहे कमाई। कहण लगे धन भाई तारू सिंह जी उन्हां दी कमाई धन है। तारू सिंह बच तिखी तलवार। भाई तारू सिंह दे वचन ते तिखी तेग दी तरह हन। जावै चीर सुमेरों पार। ओह तां सुमेर पर्वत नूं भी कट देणगे भाव उन्हां दे वचनां नूं कोई नहीं रोक सकदा। तारू सिंह उस दई जड़ पुट। भाई तारू सिंह जी ने जकरिए दी जड़ पुट दित्ती है। पीर पैगंबर देवो तख्तों सुट। ओहदा कोई पीर पैगंबर वी ओहदा वाली वारस नहीं बन रहा। कोई ओहदी मदद नहीं कर रहा। ओहनूं तख्तों सुटण दीआं तैयारियां हो गईआं ने। संत सराप जह मिट्यो जोए। संतां दा सराप नहीं मिटदा महापुरशां दा। पहलों छुट्टा ढाल जिम सोए। हां इहदा कोई वचन रोक नहीं सकदा। कोई ढाल नहीं बन सकदा साधु दे वचन दे अगे। उसकी जिंद को जो रख सके। ओहदी जिंद नूं हुण कौन रख सकदा है। कोई नहीं रखेगा। शहीद मारे उस साथै धक्कै। शहीद मार के लै जाणगे ओहनूं नरकां विच धक्क देणगे। संत सराप को करै जो ओट। जिहड़ा संतां दे सराप नूं रोकण दी कोशिश करे ओह आप ढल ज खतम हो जांदा है। इको चोट फुटा कोटन कोट। साधु दे बचन ता इको सट बड़ी हुंदी है। करोड़ा ही किले टुट जांदे अगे। सुबेग सिंह तब बचन उचारे। इस खालसा जदों विचार कर रहा सी ते भाई सुबेग सिंह जी बचन करन लगे। सुनो संत तुम सिख प्यारे। कहन लगे खालसा जी सिंघो गुरु के प्यारे ओ संत जनो सुनो। नवाब मरण में कुछ कसर नहीं। जकरिए खां दे मरण च कोई कसर बाकी रह नहीं गई। हुण सभी तुरक लार मर गल जाही। जदों ओ मर गया ते ओदे परिवार च लड़ाई छिड़नी है। ओदे दोवें लड़के आपस च लड़नगे। एक दा नां सी जहिया खान एक दा नां सी शाहनवाज। ये दोवें भरा बाद च लड़े आपस विच। ओ बचन जिहड़ा भाई सुबेग सिंह जी राजनीति दा बचन दस रहे है। सिंघो जकरिए दे मरण की देर कोई नहीं। उन्हें मर जाना दो चार दिन उस तो बाद घर च लड़ाई पैनी है। जदों ओहदे घर लड़ाई पैनी ओहदा फायदा खालसा उठाएगा। दोहरा सुबेग सिंह फिर इम कही उन लई खालसे ओट। सो खालसे ने जदों इदा विचार कीती सुबेग सिंह की गल की भी गल तां ठीक है आपां जाके हुण लड़ीए लाहौर ते आपां एवें मार खावांगे थोड़े आपां ते चंगा होवे भी उन्हां दे घर च उन्हां नूं लड़ लैण दईए। ना आप लड़ू ना फौज लड़ाऊं पट बीर नूं सेती बांध मंगाऊं। कलगीधर पातशाह दे बचन हन। कहिंदे ऐसी कला वरतावांगा ना मैनूं लड़ना पएगा ना मेरी फौज नूं आपे ही मोर्चे फतेह हो जाणगे। ऐसी बेत बण रही है ते फिर क्यों ना ओहदी उड़ीक करिए समें दी। नह शकत दिखाले खालसो तौ लगे खालसे खोट। कहिंदे हुण विचारे करिए भी तुरकां नूं खालसे दी शक्ति तां दिखा दईए। खालसे दे बचना दी सत्या दा दस दईए। जाओ पई सबो खालसे माहे तौफीक। सारे खालसे विच पंथ विच विचार होण लगी। आहे खालसो मुख अमीक। क्योंकि खालसा ही महाराज ने मुखी कीता है। अज कल इन्हां गल्लां दा पता नहीं पर खालसे नूं पंजां प्यारिआं नूं चमकौर दी गढ़ी च महाराज ने 22 दसंबर दी शाम नूं गुरियाई दित्ती सी। खालसे नूं पंजां प्यारिआं नूं दसवें पातशाह ने मत्था टेकिआ सी। परिक्रमा कीतीआं सी सिंघां दीआं कि अज तो बाद ये पांच प्यारे मेरा रूप खालसा गुरु का रूप होणगे। सो खालसे च सारियां शक्तियां भरियां हन सतगुरु जी ने। तारू सिंह उस परचा लाया। भाई साहब भाई तारू सिंह जी ओ बचन पूरा करान लई कौत कर रहे ने। तारू सिंह उस सच दिखाया। ये जकरिए खान नूं तखाणा चाहुंदे आ वी खालसे च किन्नी शक्ति है। गुरु खालसो खालसो गुर आप। ये बचन महाराज दसवें पातशाह जी दे हन। हजूर साहब विखे जदों सिंघां ने पुछिया महाराज हुण की मर्यादा चलेगी तां भाई संतोख सिंह ने ओह बचन कोट कीते गुर प्रताप विच। गुरु खालसा खालसा गुरु अब ते होए ऐसी बिद शुरू।
कहिंदे खालसा गुरु है, गुरु खालसे विच है, खालसा गुरु विच है। ए मर्यादा शुरू कीती है। तारू सिंह ने बाब कहियो आप, तां ए गल हुण नवाब ने भी कह के कल्ली है। उतो जखरीए खान ने भी तुहाडा गुरु कह गया भी खालसा गुरु रूप है, पंज प्यारियां च सत्या है। नवाब खालसे प्राण सच्चा आया, नवाब जखरीए खान नू खालसे दे ए बचन शक्ति दा पता लग गया है। तो खालसे पह मोहे कलाया, इस करके उन्हें मैनू तुहाडे कोल सिंगो भेजिया है। खालसे मह उन लखी तौफीक, हुण जखरीए नू समझ आ गई है खालसे च बड़ी तौफीक है, बड़िया ब्रहमतां बख्शियां हन खालसे विच। खालसो मुख उन लखियो अमीक, खालसे दे मुंह तो निकले हुए बचन पूरे हुंदे हन, ए पता है जखरीए खान नू। कहो खालसो सब कर दीत, खालसा जो कहेगा वो हो जाए। गुरु खालसे मैं भिन्न ना भेत, खालसे च कोई भिन्न भेद नहीं है, दो नहीं है, इको रूप है। गुरु खालसो खालसो गुरु, ए गुरु खालसा खालसा गुरु, ए बचन श्री दसवें पातशाह जी महाराज तो चले आउंदे है। कह गए गुरु भयो जब तुरु, जदो पंथ चलिया उदो तो महाराज ने बचन कीते हैं दसवें पातशाह जी ने। संत सिखन मैं भेत कछ नाही, गुरु और सिखा विच भेद नहीं हुंदा। गुरु ग्रंथ साहिब जी दी बाणी कहिंदी है राम संत मैं भेद किछ नाही, एक जन कई मैं लाख करोर है, संत अनंत है अंतर नाही। सैकड़े पंक्तियां श्री गुरु ग्रंथ साहिब जी दी हन साध संगत जी, और बेअंत सैकड़े पंक्तियां श्री दसम ग्रंथ साहिब विच भी हन। हर हर जन दोए एक है, बिप विचार कछ नाहे, जल ते उपज तरंग ज्यो जल ही बिखै समाहे, राम और राम दे भगत इको रूप हुंदे हन। है सब सिखन माहे सताई, ए सत्ता खालसे विच है, जो चाहे कर सकदे हन सिख। दोहरा मारै रेख पर मेख, संत देवै जुग पलटाए, कहिंदे संत ते रेख च मेख मार के जुग पलटा दिंदे है। देखो अहल्या दे वास्ते भगवान श्री रामचंद्र जी ने एक जुग पलटाया सीगा। अहल्या जिहड़ी पत्थर बन गई सी ते ओह पत्थर बनी रहना सी, उन्हें तीसरे युग दे विच त्रेते युग विच आउणी सी रामचंद्र जी दी वारी, ते उन्होंने उन्हें उधार करना सी। भगवान ने जदों वेख्या भी ये भगत नहीं है, और गौतम दी भी अरदास परमेश्वर ने सुनी बचन होया, ऐसी बिध बनी कि द्वापर बाद च हो गया, त्रेता पहले आ गया, ते अहल्या दा उधार हो गया। संतां जिन्नी सत्या हुंदी जोगी पलटा दिंदे, रेख च मेख मार दिंदे है। सो संत अब खालसो देखियो हम प्रत्याए, हुण ओ संत कौन है, हुण खालसा ही संत है, रब दे प्यारे ही संत हुंदे है, भावें ओ किसे मजहब धर्म विच होण, जिहड़े सच ते तुरदे होण, जिहड़े रब दे नाल प्यार करदे होण। अज प्रतख कलयुग दे विच खालसा संत है, ये जो चाहे कर सकता है। हाँ जी, जाओ भाई उसी खालसे मैं शरण आयो, अज मैं उसे खालसे की शरण आया हाँ। सिंघो जखरिया खान ने कह भेजा भी मैं पंथ की शरण विच हाँ। चाहियत है कछ परचा लायो, ते हुण खालसा जी सानू चाहिदा भी उहदा कुछ ता कुछ परचा दिखाइए उनू। अपने गुर की लाज निभाहा, और अपने गुरु की लाज निभानी पैनी है। मैनू कष्टो किवें बचाहा, ओ कहिंदा भी अपने गुरु दे वचन पूरे करो, मैनू कष्टों बचाओ। जिम उन दुष्ट थी मैनू कही, सो खालसा जी मैं अपने कोलों नहीं कह रहा, भाई सुवेक सिंह कहिंदा जिवें ओ कह रहा ना जखरिया खां, मैं ओहदे कहे होए वचन तुहानू जो दुष्ट ने मैनू कह के कले ने मैं ओह सुना रहा हाँ। सकल खालसे सो कह दई, सारी गल भाई सुबेक सिंह ने खालसे नू जखरिया खान दी कही हुई दस दित्ती। औ तारू सिंह थों पुछ आया, और मैं भाई तारू सिंह नू भी पुछ के आया हाँ। उन्हां ने भी कहा है भी जे भाई खालसा बख्श देवे ते बख्श देवे, मैं नहीं बख्श सकदा। उन खालसे को अदब सुनाया, भाई तारू सिंह जी ने कह भेजा है भी खालसे दा मैं भी अदब रखदा हाँ, पंथ खालसा जो कहेगा सानू प्रवान होएगा। और किसी को मन्ने ना तान, तारू सिंह होर तां किसे दी मन्नदा नहीं है। खालसे को चह राखियो मान, ਉਹ ਖਾਲਸੇ ਦਾ ਮਾਣ ਰੱਖਦਾ, ਕਹਿੰਦਾ ਜੋ ਸਿੰਘ ਕਹਿ ਦੇਣਗੇ ਉਹ ਮੈਂ ਮੰਨ ਲਵਾਂਗਾ। ਖਾਲਸਾ ਉੱਤੇ ਉਸ ਗੁੱਸਾ ਨਾ ਹੋਏ, ਖਾਲਸੇ ਨਾਲ ਤਾਰੂ ਸਿੰਘ ਨਾਰਾਜ਼ ਨਹੀਂ ਹੋਵੇਗਾ। ਜੇ ਖਾਲਸਾ ਜਖਰੀਏ ਦੀ ਜਾਨ ਬਖਸ਼ ਵੀ ਦੇਵੇਗਾ ਤੇ ਤਾਰੂ ਸਿੰਘ ਉਹਨੂੰ ਪ੍ਰਵਾਨ ਕਰੇਗਾ। ਕਹੀ ਖਾਲਸੇ ਮੰਨ ਲੈ ਸੋਏ, ਖਾਲਸੇ ਦੀ ਕਹੀ ਤਾਰੂ ਸਿੰਘ ਮੰਨੇਗਾ। ਜਾਓ ਕੁਛ ਖਾਲਸੇ ਆਛੋ ਹੋਈ, ਜੋ ਖਾਲਸਾ ਕਰੇਗਾ ਅੱਛਾ ਹੀ ਕਰੇਗਾ, ਖਾਲਸਾ ਕਦੀ ਗਲਤ ਨਹੀਂ ਕਰੇਗਾ। ਲਗਤ ਤਾਰੂ ਸਿੰਘ ਆਛੋ ਸੋਈ, ਜੋ ਖਾਲਸੇ ਨੂੰ ਅੱਛਾ ਲੱਗੇਗਾ ਉਹ ਤਾਰੂ ਸਿੰਘ ਨੂੰ ਵੀ ਅੱਛਾ ਲੱਗੇਗਾ। ਤਾਰੂ ਸਿੰਘ ਤੇ ਡਰੋ ਸੋ ਨਾਹੀ, ਸੋ ਸਿੰਘ ਹੁਣ ਤਾਰੂ ਸਿੰਘ ਤੋਂ ਨਾ ਡਰੋ, ਮੈਂ ਉਹਦੀ
ਉਹਦੀ ਸਹਿਮਤੀ ਨਾਲ ਹੀ ਤੁਹਾਡੇ ਕੋਲ ਆਇਆ ਹਾਂ, ਪੰਥ ਦੇ ਕੋਲ ਆਇਆ ਹਾਂ। ਸੁਬੇਗ ਸਿੰਘ ਜੋ ਆਖ ਸੁਣਾਈ, ਇਹ ਗੱਲ ਭਾਈ ਸੁਬੇਗ ਸਿੰਘ ਜੀ ਨੇ ਪੰਥ ਖਾਲਸੇ ਦੇ ਸਾਹਮਣੇ ਦੀਵਾਨ ਦੇ ਵਿੱਚ ਹੱਥ ਜੋੜ ਕੇ ਕਹੀ ਹੈ। ਤਬੈ ਖਾਲਸੇ ਬਾਤ ਵਿਚਾਰੀ, ਹੁਣ ਖਾਲਸੇ ਨੇ ਵਿਚਾਰ ਕੀਤੀ ਹੈ। ਮਾਨੈ ਕੋ ਜੋ ਕਹੀ ਹਮਾਰੀ, ਕਹਿੰਦੇ ਜੇ ਸਾਡਾ ਵਚਨ ਮੰਨੇਗਾ ਭਾਈ ਤਾਰੂ ਸਿੰਘ ਤਾਂ ਫਿਰ ਉਹਨੂੰ ਬੇਨਤੀ ਕਰੋ। ਸਭ ਸਿੰਘਣ ਨੇ ਮਤਾ ਪਕਾਇਆ, ਸਾਰੇ ਖਾਲਸੇ ਨੇ ਮਤਾ ਕੀਤਾ, ਗੁਰਮਤਾ ਸੋਧਿਆ। ਗੁਰੂ ਖਾਲਸੇ ਐਸ ਠਹਿਰਾਇਆ, ਗੁਰੂ ਖਾਲਸਾ ਇਸ ਤਰ੍ਹਾਂ ਵਿਚਾਰ ਕਰਦਾ ਹੈ ਵੀ ਹੁਣ ਦੋਹਰਾ ਪਹਿਲਾਂ ਜੋ ਬਾਰਾਂ ਮਾਜਰੇ ਥੇ ਅੰਮ੍ਰਿਤਸਰ ਸਾਥ। ਕਹਿੰਦੇ ਬਾਰਾਂ ਪਿੰਡ ਜਿਹੜੇ ਸ੍ਰੀ ਅੰਮ੍ਰਿਤਸਰ ਨੂੰ ਜਾਗੀਰ ਦਿੱਤੀ ਸੀ ਨਾ, ਜ਼ਕਰੀਆ ਖਾਨ ਸਿੰਘ ਗੱਲਾਂ ਕਰਨ ਲੱਗ ਪਏ ਆਪਸ ਵਿੱਚ ਬੈਠੇ, ਅਜੇ ਫੈਸਲਾ ਨਹੀਂ ਫਾਈਨਲ ਨਹੀਂ ਹੋਇਆ। ਸਿੰਘ ਜਦੋਂ ਬੈਠੇ ਨੇ, ਸਾਰਾ ਪੰਥ ਬੈਠਾ ਹੈ, ਉਹਦੇ ਵਿੱਚ ਗੱਲ ਚੱਲੀ ਹੈ। ਕਹਿੰਦੇ ਹੁਣ ਜ਼ਕਰੀਆ ਨੂੰ ਤਨਖਾਹ ਲਾਈਏ, ਫਿਰ ਕੀ ਲਾਈਏ। ਵਿੱਚੋਂ ਹੀ ਸਿੰਘ ਕਹਿਣ ਲੱਗੇ, ਇੰਝ ਕਰੀਏ, ਉਹਨੇ ਬਾਰਾਂ ਪਿੰਡ ਜਿਹੜੀ ਜਾਗੀਰ ਦਿੱਤੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ, ਛੋਟੇ ਲੈ ਕੇ ਵੱਡੇ ਦਾ ਉੱਠ ਕੇ ਆਪਣੇ ਹੱਥ, ਉਹਨੂੰ ਕਹੋ ਵੀ ਪਿੰਡ ਛੋਟੇ ਹਨ, ਇਹਦੇ ਨਾਲ ਲੰਗਰ ਦਾ ਖਰਚਾ ਨਹੀਂ ਚੱਲਦਾ ਖਾਲਸੇ ਦਾ। ਬਾਰਾਂ ਪਿੰਡ ਛੋਟੇ ਹਨ, ਵੱਡੇ ਪਿੰਡ ਦੇਵੇ ਸਾਨੂੰ, ਹੁਣ ਬਾਰਾਂ ਪਰਗਣੇ ਦੇਵੇ, ਫੇਰ ਗੱਲ ਕਰਾਂਗੇ। ਕਹਿੰਦੇ ਹਾਂਜੀ, ਜਾਓ ਭਾਈ ਖਾਨ ਬਹਾਦਰ ਖਾਨੋ ਭੈਣ, ਜਿਹੜੀ ਖਾਨ ਬਹਾਦਰ ਜਕਰੀਏ ਦੀ ਭੈਣ ਖਾਨੋ ਹੈ, ਵਸੈ ਫਰਜੁੱਲਾ ਖਾਂ ਕੇ ਐਣ, ਔਰ ਫਰਜੁੱਲੇ ਖਾਨ ਨੂੰ ਵਿਆਹ ਹੀ ਹੋਈ ਆ, ਜੋ ਫਰਜੁੱਲਾਪੁਰ ਤਿਸ ਗ੍ਰਾਮ ਵਸਾਇਆ, ਉਹਨੇ ਪਿੰਡ ਵਸਾਇਆ ਫਰਜੁੱਲਾਪੁਰ, ਨਵਾਬ ਕਪੂਰ ਸਿੰਘ ਥੋਉ ਵਸਾਇਆ, ਉਹੀ ਨਵਾਬ ਕਪੂਰ ਸਿੰਘ ਦਾ ਪਿੰਡ ਹੈ। ਭਾਈ ਨਵਾਬ ਕਪੂਰ ਸਿੰਘ ਦਾ ਪਿੰਡ ਸੀ ਫੈਜ਼ੁੱਲਾਪੁਰ, ਫੈਜ਼ੁੱਲਾਪੁਰ ਉਹ ਫਰਜੁੱਲੇ ਖਾਂ ਨੇ ਵਸਾਇਆ ਸੀ, ਅਤੇ ਫਰਜੁੱਲਾ ਜਕਰੀਏ ਦਾ ਜੀਜਾ ਲੱਗਦਾ ਸੀਗਾ, ਯਾਨੀ ਜਿਹੜੀ ਉਹਦੀ ਭੈਣ ਅਤੇ ਭਣਵਈਏ ਨੇ ਪਿੰਡ ਫਰਜੁੱਲਾ ਵਸਾਇਆ ਹੋਇਆ। ਇਸ ਕੋ ਪਟੋ ਦਿਓ ਕਲਾਏ, ਉਹਨੂੰ ਕਹੋ ਵੀ ਉਹ ਪਿੰਡ ਹੁਣ ਖਾਲਸੇ ਨੂੰ ਦੇ ਦੇਵੇ, ਭਾਈ ਕਪੂਰ ਸਿੰਘ ਨਵਾਬ ਜੀ ਦਾ ਪਿੰਡ ਆ, ਉਹਨਾਂ ਦੇ ਨਾਂ ਕਰ ਦੇਵੇ। ਸਿੰਘਪੁਰੋ ਤਿਸ ਨਾਮ ਧਰਾਏ, ਅਸੀਂ ਉਹਦਾ ਨਾਮ ਵੀ ਫਰਜੁੱਲਾਪੁਰ ਤੋਂ ਸਿੰਘਪੁਰਾ ਕਰਨਾ ਹੈ, ਉਹਦਾ ਨਾਂ ਬਦਲ ਦੇਣਾ ਹੈ, ਉਹ ਵੀ ਮੰਨ ਲਵੇ। ਸੁਣ ਕਪੂਰ ਸਿੰਘ ਗੁੱਸਾ ਕੀਆ, ਇਹ ਸੁਣ ਕੇ ਕਪੂਰ ਸਿੰਘ ਕਹਿਣ ਲੱਗਾ, ਸਿੰਘੋ ਇਹ ਕਿਹੜੀਆਂ ਗੱਲਾਂ ਕਰਨ ਲੱਗ ਪਏ, ਆਪਾਂ ਉਹਦੇ ਨਾਲ ਕੋਈ ਸੌਦੇਬਾਜ਼ੀ ਕਰਨੀ ਹੈ, ਆਪਾਂ ਉਹਦੇ ਕੋਲੋਂ ਤੇਗਾਂ ਮਾਰ ਕੇ ਉਂਝ ਸਾਰੇ ਮੁਲਕ ਲੈ ਲੈਣੇ ਆ, ਹੁਣ ਪਿੰਡਾਂ ਦੀ ਥੋੜੀ ਮੰਗ ਕਰਨੀ ਆ ਆਪਾਂ। ਹਾਂਜੀ, ਮੰਗਿਓ ਰਾਜ ਕਿਨ ਹਮਕੋ ਦੀਆ, ਮੰਗਿਆ ਹੋਇਆ ਰਾਜ ਸਾਨੂੰ ਕਿਸੇ ਨਹੀਂ ਦਿੱਤਾ, ਦੇਣਾ ਆਪਾਂ ਮੰਗ ਕੇ ਨਹੀਂ ਲੈਣਾ। ਸਭੈ ਪਿੰਡ ਅਬ ਹੋਏ ਹਮਾਰੇ, ਥੋੜੇ ਦਿਨਾਂ ਸਾਰੇ ਪਿੰਡ ਹੀ ਸਾਡੇ ਹੋ ਜਾਣੇ ਆ। ਜਬ ਹਮ ਲਿਹੇ ਲਾਹੌਰੇ ਮਾਰੇ, ਜਦੋਂ ਆਪਾਂ ਲਾਹੌਰ ਹੀ ਮਾਰ ਲਿਆ, ਲਾਹੌਰ ਤੇ ਹੀ ਕਬਜ਼ਾ ਕਰ ਲਿਆ, ਫਿਰ ਬਾਰਾਂ ਪਿੰਡਾਂ ਦੀ ਕੀ ਗੱਲ ਹੈ, 12,000 ਪਿੰਡ ਹੋ ਜਾਣੇ, ਫਿਰ ਤਾਂ ਸਾਰੀ ਦੁਨੀਆ ਸਾਡੀ ਹੋ ਜਾਣੀ ਹੈ। ਜੇ ਆਪਾਂ ਲਾਹੌਰ ਤੇ ਕਬਜ਼ਾ ਕਰਨਾ, ਤੂੰ ਐਵੇਂ ਕਾਹਨੂੰ ਆਪਾਂ ਤਰਲੇ ਕਰੀਏ ਉਹਦੇ ਅੱਗੇ। ਹੁਣ ਅਬ ਜੋ ਹਮੈ ਗੁਰ ਬਚਨ ਸੁਣਾਏ, ਹੁਣ ਆਪਾਂ ਉਹ ਗਾਏ ਗੱਲ ਨਹੀਂ ਕਰਨੀ, ਇਹ ਤੁਸੀਂ ਛੱਡੋ। ਉਹ ਵਿੱਚੋਂ ਸਿੰਘਾਂ ਨੇ ਛੇੜ ਦਿੱਤੇ ਸੀ ਨਾ ਵੀ 12 ਪਿੰਡਾਂ ਦੇ ਨਾਲ ਖਰਚਾ ਨਹੀਂ ਚੱਲਦਾ ਦਰਬਾਰ ਸਾਹਿਬ ਦਾ, ਅਤੇ ਵੱਡੇ ਪਿੰਡ ਦਿਓ ਸਾਨੂੰ, ਪਰਗਣੇ ਦਿਓ। ਸਿੰਘਾਂ ਦੇ ਵੱਖਰੇ ਵੱਖਰੇ ਮਤ ਹੁੰਦੇ, ਜਦੋਂ ਸਿੰਘ ਬਹਿੰਦੇ ਆ ਨਾ ਫਿਰ ਭਾਂਤ ਭਾਂਤ ਦੀਆਂ ਬੋਲੀਆਂ ਬੋਲਦੇ ਆ, ਪਰ ਅੱਜ ਨਾਲੋਂ ਇਹ ਫਰਕ ਸੀ ਵੀ ਜਥੇਦਾਰ ਦੀ ਸੁਣ ਲੈਂਦੇ ਸੀ, ਹੁਣ ਜਥੇਦਾਰ ਦੀ ਨਹੀਂ ਸੁਣਦੇ। ਕਹਿੰਦੇ ਤੂੰ ਚੁੱਪ ਰਹਿ, ਜਿਹੜੀ ਅਸੀਂ ਕਹੀ ਆ ਉਹ ਹੋਣੀ ਆ, ਅਤੇ ਉਹ ਕਿਸੇ ਦੀ ਵੀ ਸਿਰੇ ਨਹੀਂ ਲੱਗਦੀ। ਬਾਬਾ ਕਪੂਰ ਸਿੰਘ ਸੁਣ ਤਾਂ ਲੈਂਦੀ ਸਾਰਿਆਂ ਦੀ, ਫਿਰ ਉਹਨਾਂ ਨੇ ਫੈਸਲਾ ਦਿੱਤਾ, ਕਹਿੰਦੇ ਸਿੰਘੋ ਇੱਦਾਂ ਨਹੀਂ ਕਰੀਦਾ ਹੁੰਦਾ, ਜਿਹੜਾ ਕੰਮ ਕਰਨਾ ਆਪਾਂ ਗੁਰਮਤੇ ਨਾਲ ਕਰੀਏ, ਹੁਣ ਤਾਂ ਆਪਣੇ ਸਾਹਮਣੇ ਹੈ, ਜਕਰੀਏ ਨੂੰ ਦੱਸਣਾ ਹੈ ਵੀ ਖਾਲਸੇ ਦੇ ਬਚਨਾਂ 'ਚ ਕਿੰਨੀ ਸੱਤਿਆ ਹੈ। ਮਰਨ ਕਾਲ ਕੇ ਦੁੱਖ ਸੰਤਾਏ, ਉਹਨੂੰ ਮਰਨ ਕਾਲ ਦਾ ਦੁੱਖ ਸਤਾ ਰਿਹਾ ਹੈ। ਮਰਨ ਕਾਲ ਕੋ ਦੁੱਖ ਹੈ ਭਾਰੀ, ਮਰਨ ਕਾਲ ਦਾ ਦੁੱਖ ਵੱਡਾ ਹੁੰਦਾ ਹੈ। ਨਵਾਬ ਕਪੂਰ ਸਿੰਘ ਐਸ ਉਚਾਰੀ, ਭਾਈ ਕਪੂਰ ਸਿੰਘ ਜੀ ਨਵਾਬ ਇਉਂ ਕਹਿਣ ਲੱਗੇ, ਜਨਮ ਮਰਨ ਜਗ ਦੁੱਖ ਦੋ ਆਹੀ, ਦੋ ਦੁੱਖ ਨੇ ਭਾਈ ਦੁਨੀਆਂ ਦੇ, ਜੰਮਣ ਦਾ ਤੇ ਮਰਨ ਦਾ, ਜਾਂ ਤੇ ਸਤਿਗੁਰ ਹੋਏ ਸਹਾਈ। ਇਸ ਕਰਕੇ ਅਰਦਾਸ ਹੀ ਕਰਨੀ ਚਾਹੀਦੀ ਹੈ, ਮਹਾਰਾਜ ਸਹਾਈ ਹੋਣ ਤੇ ਕੱਟਿਆ ਜਾਵੇ। ਦੋਹਰਾ ਇਮ ਉਨ ਸ੍ਰੀ ਗੁਰੂ ਗ੍ਰੰਥ ਕੋ ਲਇਓ ਆਸਰੋ ਆਏ, ਹੁਣ ਦੇਖੋ ਜਕਰੀਏ ਨੇ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲਿਆ ਨੇ, ਗੁਰਬਾਣੀ ਦੀਆਂ ਪੰਕਤੀਆਂ ਸਾਨੂੰ ਸੁਣਾ ਕੇ ਸਾਨੂੰ ਮਜਬੂਰ ਕਰ ਦਿੱਤਾ ਵੀ ਹੁਣ ਕੋਈ ਨਾ ਕੋਈ ਹੱਲ ਕਰੀਏ। ਇਤਨੇ ਖਾਤਰ ਦੁਸ਼ਟ ਕੋ ਦੀਜੈ ਪ੍ਰਚਾ ਦਿਖਾਏ, ਇਸ ਕਰਕੇ ਉਸ ਦੁਸ਼ਟ ਨੂੰ ਨਾਲੇ ਤਾਂ ਖਾਲਸੇ ਦੀ ਕਰਾਮਾਤ ਦਾ ਪਤਾ ਲੱਗ ਜਾਏਗਾ, ਪ੍ਰਚਾਰ ਹੋ ਜਾਏਗਾ ਉਹਦਾ, ਤੇ ਨਾਲੇ
ਉਹਦਾ ਕੰਮ ਫਤਿਹ ਹੋ ਜਾਏਗਾ। ਚਾਹੋ ਭਾਈ ਦੁਸ਼ਟ ਬਖਸ਼ਣੋ ਵੱਡੋ ਅਜੋਗ, ਉਸ ਦੁਸ਼ਟ ਨੂੰ ਬਖਸ਼ਣਾ ਦਾ ਬੜਾ ਵੱਡਾ ਪਾਪ ਹੈ, ਅਜੋਗ ਹੈ। ਗੁਰ ਕੇ ਬਚਨ ਰੱਖਣ ਭਇਓ ਜੋਗ, ਹੁਣ ਗੁਰਬਾਣੀ ਦੀ ਉਹਨੇ ਉਲਟ ਲੈ ਲਈ ਹੈ, ਉਹ ਵੀ ਗੱਲ ਰੱਖਣੀ ਹੈ ਆਪਾਂ। ਪੰਜ ਸਿੰਘ ਤਬ ਸਿੰਘਣ ਉਠਾਏ, ਭਾਈ ਕਪੂਰ ਸਿੰਘ ਜੀ ਕਹਿਣ ਲੱਗੇ ਉਠੋ ਖਾਲਸਾ ਜੀ, ਪੰਜ ਸਿੰਘ ਉਠੋ। ਨਿਮ ਕਹਿ ਦਈ ਅਰਦਾਸ ਕਰਾਈ, ਪੰਜ ਸਿੰਘਾਂ ਨੂੰ ਕਿਹਾ ਅਰਦਾਸਾ ਸੋਧੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ। ਤਾਰੂ ਸਿੰਘ ਕੀ ਜੂਤਨ ਸਾਥ, ਪੰਜ ਸਿੰਘਾਂ ਨੇ ਅਰਦਾਸਾ ਕਰਕੇ ਫੈਸਲਾ ਦਿੱਤਾ। ਨਵਾਬ ਕਪੂਰ ਸਿੰਘ ਸਾਹਿਬ ਜੀ ਬੋਲੇ, ਕਹਿੰਦੇ ਤਾਰੂ ਸਿੰਘ ਦੇ ਪੈਰ ਦੀ ਜੁੱਤੀ ਹੋਵੇ। ਨਵਾਬ ਲਵਾਵੇ ਸਿੰਘ ਕੇ ਹੱਥ, ਤੇ ਉਹ ਭਾਈ ਤਾਰੂ ਸਿੰਘ ਦੇ ਪੈਰ ਦੀ ਜੁੱਤੀ ਨਵਾਬ ਦੇ ਸਿਰ ਚ ਮਾਰੀ ਜਾਵੇ। ਛੁੱਟੇ ਪਿਸ਼ਾਬ ਨਵਾਬ ਸੁੱਖ ਹੋਏ, ਜੁੱਤੀ ਮਾਰਨ ਦੀ ਸੇਵਾ ਵੀ ਭਾਈ ਸੁਵੇਕ ਸਿੰਘ ਕਰਨ ਤੇ ਫੇਰ ਗੱਲ ਬਣੇਗੀ। ਫਿਰ ਮਰੇ ਤਾਰੂ ਸਿੰਘ ਆਗੈ ਸੋਏ, ਫਿਰ ਪਿਸ਼ਾਬ ਖੁੱਲ ਕੇ ਆਵੇਗਾ ਪਰ ਬਚਾਨ ਨਹੀਂ ਬਚੇਗੀ ਉਸਦੀ। ਤਾਰੂ ਸਿੰਘ ਕੀ ਆਗਿਆ ਪਾਉ, ਔਰ ਇਹਦੇ ਲਈ ਤਾਰੂ ਸਿੰਘ ਦੀ ਸਹਿਮਤੀ ਹੋਣੀ ਜ਼ਰੂਰੀ ਹੈ, ਇੱਕ ਵਾਰੀ ਉਹਨੂੰ ਜ਼ਰੂਰ ਪੁੱਛ ਲਿਆ ਜੇ। ਤਾਉ ਨਵਾਬ ਕੋ ਜੁੱਤੀ ਸੁਹਾਉ, ਜੇ ਤਾਰੂ ਸਿੰਘ ਮੰਨ ਜਾਵੇ ਤਾਂ ਉਹਨਾਂ ਦੇ ਪੈਰ ਦੀ ਜੁੱਤੀ ਜਾ ਕੇ ਜਕਰੀਏ ਦੇ ਸਿਰ ਚ ਮਾਰੋ। ਤਾਰੂ ਸਿੰਘ ਕੀ ਆਗਿਆ ਬਾਜ, ਉਹਦੀ ਆਗਿਆ ਤੋਂ ਬਿਨਾਂ ਨਹੀਂ ਕਰਨਾ, ਤਾਰੂ ਸਿੰਘ ਦੀ ਆਗਿਆ ਤੋਂ ਬਿਨਾਂ। ਕਰੋ ਨਾ ਕਛੂ ਨੇ ਬਾਬਾ ਕਾਜ, ਤੇ ਨਵਾਬ ਜਕਰੀਏ ਖਾਂ ਦਾ ਕੋਈ ਕੰਮ ਨਹੀਂ ਹੋ ਸਕਦਾ ਜਿੰਨਾ ਚਿਰ ਤਾਰੂ ਸਿੰਘ ਦੀ ਸਹਿਮਤੀ ਨਹੀਂ ਹੁੰਦੀ। ਗੁਰ ਬਚਨਨ ਖਾਤਰ ਜਾਓ ਕੀਓ, ਗੁਰੂ ਦੇ ਬਚਨਾਂ ਦੇ ਮੁਤਾਬਕ ਇਹ ਖਾਲਸੇ ਨੇ ਫੈਸਲਾ ਕੀਤਾ ਹੈ ਭਾਈ। ਤਾਰੂ ਸਿੰਘ ਕੋ ਜਾਓ ਕਹਿ ਦਿਓ, ਤਾਰੂ ਸਿੰਘ ਨੂੰ ਇਸ ਤਰ੍ਹਾਂ ਜਾ ਕੇ ਕਹਿਣਾ, ਭਾਈ ਸੁਵੇਕ ਸਿੰਘ ਦੇ ਰਾਹੀਂ ਸੁਨੇਹਾ ਦਿੱਤਾ ਤੇ ਸੁਵੇਕ ਸਿੰਘ ਜੀ ਲਾਹੌਰ ਗਏ। ਤੋ ਸਾਧ ਸੰਗਤ ਜੀ, ਅੱਜ ਬਲਜੀਤ ਸਿੰਘ ਜੀ ਕਹਿ ਰਹੇ ਸੀ ਵੀ ਤੁਸੀਂ ਜਕਰੀਏ ਨੂੰ ਮਾਰਦੇ ਨਹੀਂ ਪਏ, ਮੈਂ ਕਿਹਾ ਇੰਨੀ ਛੇਤੀ ਕਿਵੇਂ ਮਾਰ ਦਈਏ, ਤੜਫਾ ਤੜਫਾ ਕੇ ਮਾਰਾਂਗੇ ਅਤੇ ਇਹਦੇ ਦੋ ਚਾਰ ਦਿਨ ਲਾ ਲਓ, ਇਹਨੂੰ ਰਗੜਾ ਦੇ ਲਓ ਜਿੰਨਾ ਕੁ ਹੁੰਦਾ। ਸੋ ਖਾਲਸਾ ਜੀ, ਸਮਾਂ ਆਪਣੇ ਵੱਲੋਂ ਤਾਂ ਜ਼ੋਰ ਲਾਈਦਾ ਪਰ ਕਥਾ ਹੀ ਬੜੇ ਵਿਸਥਾਰ ਵਾਲੀ ਹੈ। ਸੋ ਜਦੋਂ ਮਹਾਰਾਜ ਨੇ ਕਿਰਪਾ ਕੀਤੀ ਤਾਂ ਕੱਲ੍ਹ ਨੂੰ ਉਹਦੀ ਮਰਨ ਦੀ ਵੀ ਆਪਾਂ ਕਥਾ ਸੁਣਾਂਗੇ। ਇਤਨੇ ਬਚਨ ਪ੍ਰਵਾਨ ਕਰਨੇ, ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣਨਾਥ ਨਾਲ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹੇ ਮਾਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ, ਆਏ ਪ੍ਰਭ ਸਰਨਾਗਤੀ ਕਿਰਪਾ ਨਿਤ ਦਇਆਲ, ਏਕ ਅਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ, ਵਾਹਿਗੁਰੂ ਨਾਮ ਜਹਾਜ ਹੈ ਜੜੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵਨ ਦੇ ਗੁਰ ਪਾਰ ਉਤਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।